दुनिया के हर कोने विच बैठे सारे ही सत्कारयोग पंजाबियों नू मैं तुहाडा अपना दोस्त ते होस्ट गुरजीत सिंह एक बार फिर तो रेडियो चन्न परदेसी दे वेड़े दे विच जी आया आखदा जी प्यार भरी सत श्री अकाल आदाब ते नमस्कार आखदा ते हाजरा जी तुहाडा अपना प्रोग्राम लैके शो गुरजीत दा तारीख जी 27 मई 2021 चलदिया सब तो पहला अज दे पिछोकड़ इतिहास दे उते मार दिया एक झाती। सन 1962 दे विच भारत दे मशहूर क्रिकेट प्लेयर रवि शास्त्री दा जन्म होया जिन्हां नू आलराउंडर भी कहा जांदा है। 1964 दे विच जवाहर लाल नहरू पहले भारत दे प्रधानमंत्री उन्हां नू अज दे दिन ही उन्हां दी मौत हो गई ते उस तो बाद इत्थे सारे स्रोतियां नू ए भी दस दिए कि उन्हां नू 11 वार नोबल शांति पुरस्कार दे नाल नमाजिया होया। ए तां सीगा जी पिछोकड़ इतिहास दी गलबात ते हुण करदे आं अपने शो दी गलबात। जिंदगी ने सानू बहुत ही रंग ने, कुदरत ने हर पासे जिंदगी नू रंगीन बनाया होया। जेकर असी अपनी जिंदगी दे विच झाती मारीए तां हर वक्त असी अपने समय नू वख वख रंगां दे विचों कढ़दे होए जिंदगी नू बतीत करदे आं। पर इन रंगां दे नाल जदों कोई आर्टिस्ट अपनी कलम दे नाल जां अपनी कैनवस दे उत्ते अपने ब्रश दे नाल खेड़दा है तां फिर उह इक वक्री तस्वीर नू अपने सारे ही दर्शकां जां फिर स्रोतियां दे रूबरू करदा है ते उस तस्वीर नू जदों उह सारियां वल्लों प्यार मिलता है फिर उस आर्टिस्ट का हौसला बढ़ता है ते किते ना किते उस आर्टिस्ट वल्लों उस पेंटिंग दे विच किते ना किते हर एक पेंटिंग च वो एक मैसेज छड़दा है जिसनू वेखना दी हर एक निगाह जिहड़ी है वो बरीक होनी चाहिए है क्योंकि उस मैसेज नू पढ़न वास्ते सानू उस पेंटिंग दीआं बरीकियां दे विचों लंघना पैंदा है। ते अज इही रंगां दी गल्लबात जिंदगी दे विच करन लगे ने साडे नाल जुड़नगे जी अमरजीत सिंह जी जो एक बहुत ही वधिया पेंटिंग आर्टिस्ट ने। ते जेकर तुसी भी पेंटिंग संबंधी कोई भी गल्लबात जां फिर जानकारी लेना चाहते हो तां कॉल कर सकदे हो यूनाइटेड स्टेट तो 815-676-0004, कैलिफोर्निया 559-512-1128, वैनकूवर 778-819-6383, ऑस्ट्रेलिया 039-013-4419, हांगकांग 8170-0136, यूनाइटेड किंगडम 32872145, यूके 330-998-1109 ते भारत का नंबर है जी 9888-8909139। इन्हां नंबरां दे राही तुसी अज सांझ पा सकदे हो पेंटिंग आर्टिस्ट अमरजीत सिंह जी दे नाल, क्योंकि साडे भी जिंदगी दे विच जां फिर अज साडे बच्चियां नू भी इह कला दी किते ना किते कोई सवाल साडे जहन दे विच हुंदा जां अपने बच्चियां दे भविख वास्ते जां उहनां दे शौक वास्ते जिन्ने भी बच्चे पेंटिंग करदे ने उस संबंधी कोई भी जानकारी लैणा चाहुंदे ने तां तुसी अज रेडियो चैनल परदेसी दे माध्यम राही पेंटिंग आर्टिस्ट अमरजीत सिंह जी दे नाल सांझ पा सकदे हो। ते जदों तक मैं उन्हां नूं तुहाडे रूबरू करदा जी तां तुसीं सुणो एक गीत फिर करदे आं गल्लबात। बिल्कुल जी, असीं भी पूरे समाज वास्ते कुल दुनिया वास्ते उस परमात्मा अगे अरदास करदे आं कि अज दे समें दे विच इस औखे समें दे विच परमात्मा हर एक ढिड वास्ते रोटी जरूर दवे ते किते ना किते साडा भी फर्ज बनदा कि असीं अपने अपने साधना राही जिस भी किसी भी जरूरतमंद नूं जरूरत है असी उस दी हैल्प करिए। ते गल करदे जी
ਰੋਟੀ ਦੀ ਤੇ ਜਦੋਂ ਰੋਟੀ ਵਾਸਤੇ ਗੱਲ ਹੁੰਦੀ ਹੈ ਤਾਂ ਫਿਰ ਉਸ ਵਾਸਤੇ ਸਾਨੂੰ ਮਿਹਨਤ ਕਰਨੀ ਪੈਂਦੀ ਹੈ ਤੇ ਮਿਹਨਤ ਕਰਕੇ ਕਈ ਇਨਸਾਨ ਜਦੋਂ ਆਪਣਾ ਮੁਕਾਮ ਦੇ ਉੱਤੇ ਪਹੁੰਚਦੇ ਨੇ ਤੇ ਵੱਖਰੀ ਪਹਿਚਾਣ ਬਣਾਉਂਦੇ ਨੇ ਫਿਰ ਉਹਨਾਂ ਨੂੰ ਹਰ ਇੱਕ ਦੁਨੀਆ ਦੇ ਹਰ ਇੱਕ ਕੋਨੇ ਦੇ ਵਿੱਚ ਤੇ ਹਰ ਇੱਕ ਪ੍ਰੇਮੀ ਵੱਲੋਂ ਉਹਨਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਐਸੇ ਹੀ ਇੱਕ ਆਰਟਿਸਟ ਨੇ ਜੋ ਕਲਾ ਦੇ ਨਾਲ ਜੁੜੇ ਹੋਏ ਨੇ ਜਿਨ੍ਹਾਂ ਦਾ ਨਾਮ ਹੈ ਅਮਰਜੀਤ ਸਿੰਘ ਜੀ ਤੇ ਉਹਨਾਂ ਨੇ ਆਪਣੀ ਪੇਂਟਿੰਗ ਦੇ ਰਾਹੀਂ ਸਟੇਟ ਲੈਵਲ ਤੇ ਅਵਾਰਡ ਜਿੱਤੇ ਤੇ ਨਾਲ ਨਾਲ ਆਪਣੀ ਕੈਨਵਸ ਦੇ ਉੱਤੇ ਵੱਖੋ ਵੱਖਰੇ ਰੰਗਾਂ ਦੇ ਨਾਲ ਆਪਣੀਆਂ ਉਂਗਲਿਆਂ ਦੇ ਜਾਦੂ ਤੇ ਆਪਣੀ ਸੋਚ ਦੇ ਮੁਤਾਬਕ ਐਸੇ ਪੇਂਟਿੰਗ ਉਚਾਰੇ ਤੇ ਉਸ ਪੇਂਟਿੰਗ ਦੇ ਸਦਕੇ ਉਹਨਾਂ ਦੀ ਇੱਕ ਵੱਖਰੀ ਪਹਿਚਾਣ ਬਣੀ, ਜ਼ਿੰਦਗੀ ਦੇ ਵੱਖਰੇ ਮੁਕਾਮ ਤੇ ਪਹੁੰਚੇ, ਕਿੰਨਾ ਕਿੰਨਾ ਪੜਾਵਾਂ ਦੇ ਵਿੱਚੋਂ ਨਿਕਲ ਕੇ ਪਹੁੰਚੇ। ਇਹਨਾਂ ਸਾਰੀਆਂ ਗੱਲਾਂ ਬਾਤਾਂ ਕਰਨ ਵਾਸਤੇ ਸਾਡੇ ਨਾਲ ਜੁੜ ਚੁੱਕੇ ਨੇ ਜੀ ਪੇਂਟਿੰਗ ਆਰਟਿਸਟ ਅਮਰਜੀਤ ਸਿੰਘ ਜੀ। ਸਰ, ਤੁਹਾਡਾ ਰੇਡੀਓ ਚੰਨ ਪਰਦੇਸੀ ਦੇ ਵਿਹੜੇ ਦੇ ਵਿੱਚ ਸਵਾਗਤ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ, ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਸਰ, ਜੇਕਰ ਆਪਾਂ ਗੱਲਬਾਤ ਕਰੀਏ ਜ਼ਿੰਦਗੀ ਦੀ, ਸਭ ਤੋਂ ਪਹਿਲਾਂ ਤੁਸੀਂ ਥੋੜਾ ਜਿਹਾ ਆਪਣੇ ਜੀਵਨ ਬਾਰੇ ਦੱਸੋ, ਕਿੱਥੇ ਰਹਿ ਰਹੇ ਹੋ ਤੇ ਅੱਜ ਜ਼ਿੰਦਗੀ ਕਿਸ ਤਰ੍ਹਾਂ ਦੀ ਚੱਲ ਰਹੀ ਹੈ? ਮੈਂ ਜੀ ਪੰਜਾਬ ਦਾ ਇੱਕ ਸ਼ਹਿਰ ਹੈ ਬਠਿੰਡਾ, ਉੱਥੇ ਰਹਿ ਰਿਹਾ। ਹੁਣ ਬਠਿੰਡਾ ਬਹੁਤ ਵਿਕਸਿਤ ਸ਼ਹਿਰ ਬਣ ਗਿਆ, ਵੱਡੀ ਛਾਉਣੀ ਬਣ ਗਈ ਹੈ, ਇੱਥੇ ਵੱਡਾ ਏਮਜ਼ ਹਸਪਤਾਲ ਬਣ ਗਿਆ, ਸਕਰ ਥਰਮਲ ਤੇ ਐਨਐਫਐਲ ਨੇ ਇੱਥੇ। ਸੋ ਮੈਂ ਇਸ ਸ਼ਹਿਰ ਦੇ ਵਿੱਚ ਰਹਿ ਰਿਹਾ। ਇਹ ਸ਼ਹਿਰ ਭਾਵੇਂ ਹਲੇ ਬਹੁਤ ਵੱਡਾ ਤਾਂ ਨਹੀਂ, ਪਰ ਇਹ ਫਿਰ ਵੀ ਸ਼ਹਿਰ ਵੱਡਾ ਹੈ, ਵਧੀਆ ਹੈ ਸ਼ਹਿਰ। ਅੱਜ ਦਿਨ 50 ਸਾਲ ਪਹਿਲਾਂ ਇਸ ਵਕਤ ਬਹੁਤ ਵੱਡਾ ਸ਼ਹਿਰ ਹੈ ਇਹ। ਸੋ ਸਰ, ਮੇਰਾ ਪਿਛੋਕੜ ਜਿਹੜਾ ਹੈ ਉਹ ਪਿੰਡ ਗੋਬਿੰਦਪੁਰੇ ਦਾ ਹੈ। ਮੇਰੇ ਪਿਤਾ ਜੀ ਉੱਥੇ ਰਹਿੰਦੇ ਸੀ, ਉੱਥੇ ਕੰਮ ਕਰਦੇ ਸੀ, ਉਹਨਾਂ ਕੋਲ ਥੋੜੀ ਬਹੁਤ ਜ਼ਮੀਨ ਸੀ। ਉਹ ਫਿਰ ਬਠਿੰਡਾ ਸ਼ਿਫਟ ਕਰ ਗਏ ਕੰਮ ਕਾਜ ਦੇ ਮਸਲੇ ਦੇ ਵਿੱਚ। ਸੋ ਮੇਰਾ ਜਿਹੜਾ ਹੈ ਜਨਮ ਬਠਿੰਡਾ ਹੈ, ਮੇਰੀ ਜਨਮ ਕਰਮ ਭੂਮੀ ਬਠਿੰਡਾ ਹੈ। ਠੀਕ ਹੈ ਜੀ। ਅਸੀਂ ਅੱਜ ਕੱਲ ਉੱਥੇ ਹੀ, ਮੈਂ ਆਪਦੇ ਪਰਿਵਾਰ ਨਾਲ ਰਹਿ ਰਿਹਾ, ਉੱਥੇ ਹੀ ਬਠਿੰਡਾ ਵਿੱਚ ਹੀ ਮੇਰਾ ਸਟੂਡੀਓ ਹੈ। ਠੀਕ ਹੈ ਜੀ। ਤੇ ਸਰ, ਜੇਕਰ ਗੱਲਬਾਤ ਕਰੀਏ ਜੀ ਰੰਗਾਂ ਦੀ, ਕਿਉਂਕਿ ਰੰਗਾਂ ਦੇ ਨਾਲ ਹਰ ਇੱਕ ਇਨਸਾਨ ਨਹੀਂ ਖੇਡ ਸਕਦਾ, ਤੇ ਬਹੁਤ ਘੱਟ ਐਸੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਇਹ ਗੁਣ ਹੁੰਦਾ, ਤੇ ਸਭ ਤੋਂ ਪਹਿਲਾਂ ਤੁਹਾਨੂੰ ਇਸ ਕਲਾ ਦੇ ਨਾਲ ਕਿਸਨੇ ਜੋੜਿਆ ਜਾਂ ਫਿਰ ਤੁਸੀਂ ਇਸ ਨਾਲ ਕਿਸ ਤਰ੍ਹਾਂ ਜੁੜੇ? ਚਲੋ, ਇਹ ਤਾਂ ਸਭ ਪਰਮਾਤਮਾ ਦੇ ਖੇਡਾਂ ਹਨ, ਉਸਦੀ ਕਿਰਪਾ ਹੁੰਦੀ ਹੈ ਜਿਸ ਤੇ ਜਿਸ ਤਰ੍ਹਾਂ ਕਿਰਪਾ ਹੁੰਦੀ ਹੈ। ਹਰ ਬੰਦੇ ਨੂੰ ਸਾਰੇ ਗੁਣ ਨਹੀਂ ਮਿਲਦੇ, ਕਿਸੇ ਨੂੰ ਕੋਈ ਗੁਣ ਦੇ ਦਿੰਦਾ ਪਰਮਾਤਮਾ, ਕਿਸੇ ਨੂੰ ਕੋਈ ਗੁਣ ਦੇ ਦਿੰਦਾ। ਸਭ ਦਾ ਮਕਸਦ ਇਹੀ ਹੁੰਦਾ ਕਿ ਅਸੀਂ ਸਾਰਿਆਂ ਨੇ ਸੇਵਾ ਕਰਨੀ ਹੁੰਦੀ ਹੈ ਸਮਾਜ ਦੇ ਵਿੱਚ। ਹਾਂਜੀ। ਸੋ ਮੈਂ ਨਾ ਸਭ ਤੋਂ ਪਹਿਲਾਂ ਮੈਂ ਜਦੋਂ ਮੈਂ ਪੜ੍ਹਦਾ ਸੀ ਤਾਂ ਮੇਰੇ ਪਰਿਵਾਰ ਜਿਹੜਾ ਕਿਰਤੀ ਪਰਿਵਾਰ ਸੀਗਾ, ਉਹ ਕਿਰਤ ਕਰਦੇ ਸੀਗੇ। ਕਿਰਤ ਕਰਦਿਆਂ ਕਈ ਵਾਰੀ ਕੋਈ ਔਕੜਾ ਸੌਕੜਾ ਵੀ ਆ ਜਾਂਦੇ ਹਨ, ਤਾਂ ਫਿਰ ਮੈਂ ਇਸ ਤਰ੍ਹਾਂ 8ਵੀਂ ਦੇ ਵਿੱਚ ਆਪਣੀ ਪੜ੍ਹਾਈ ਵਿੱਚ ਛੱਡ ਕੇ, ਮੇਰੇ ਮਾਮਾ ਜੀ ਹਨ ਸਰ ਰਵਿੰਦਰ ਸਿੰਘ ਮਾਨ, ਸਰ ਨਰੋਤਮ ਸਿੰਘ ਮਾਨ, ਉਸ ਸਮੇਂ ਦੇ ਉਸ ਟਾਈਮ ਦੇ ਉਹ ਪ੍ਰਸਿੱਧ ਚਿੱਤਰਕਾਰ ਸਨ, ਮਾਨਸਾ ਵਿੱਚ ਉਹ ਰਹਿੰਦੇ ਸਨ। ਤਾਂ ਮੈਂ ਮੇਰੇ ਪਰਿਵਾਰ ਨੇ ਫੈਸਲਾ ਕੀਤਾ ਕਿ ਕਿਉਂ ਨਾ ਇਹਨਾਂ ਨੂੰ ਅਮਰਜੀਤ ਸਿੰਘ ਨੂੰ ਕਿਰਤ ਵੱਲ ਪਾਇਆ ਜਾਵੇ, ਤੇ ਇਹਨਾਂ ਨੂੰ ਆਪਦੇ ਮਾਮਾ ਜੀ ਕੋਲ ਛੱਡ ਕੇ ਉਹਨਾਂ ਨੂੰ ਇਹ ਕੰਮ ਸਿਖਾਇਆ ਜਾਵੇ, ਪੇਂਟਿੰਗ ਦਾ ਕੰਮ ਸਿਖਾਇਆ ਜਾਵੇ। ਫਿਰ ਮੈਂ ਉੱਥੇ ਲਗਭਗ ਉਹਨਾਂ ਦੀ ਸ਼ਰਨ ਦੇ ਵਿੱਚ ਰਿਹਾ 5 ਸਾਲ। 5 ਸਾਲਾਂ ਦੇ ਵਿੱਚ ਮੈਂ ਉੱਥੇ ਬਹੁਤ ਸਾਰਾ ਕੁਛ ਸਿੱਖਿਆ, ਕਮਰਸ਼ੀਅਲ ਕੰਮ ਕਰਨਾ ਸਿੱਖਿਆ, ਕਲਾ ਸਿੱਖੀ, ਮੈਂ ਰੋਟੀ ਰੋਜੀ ਦੇ ਲਈ ਉੱਥੋਂ ਬਹੁਤ ਸਾਰਾ ਕਮਰਸ਼ੀਅਲ ਕੰਮ ਸਿੱਖਿਆ, ਜਿਵੇਂ ਸਾਈਨ ਬੋਰਡ ਲਿਖਣੇ। ਉਦੋਂ ਅੱਜ ਦੀ ਤਰ੍ਹਾਂ ਕੰਪਿਊਟਰ ਯੁੱਗ ਨਹੀਂ ਹੁੰਦਾ ਸੀ ਉਦੋਂ, ਉਦੋਂ ਸਾਰਾ ਕੁਛ ਮੈਨੂਅਲ ਹੀ ਕਰਨਾ ਪੈਂਦਾ ਸੀਗਾ। ਠੀਕ ਹੈ ਜੀ। ਸੋ ਹੱਥਾਂ ਨਾਲ ਸਾਰਾ ਅਸੀਂ ਕੰਮ ਕਰਦੇ ਸੀ, ਸਾਈਨ ਬੋਰਡ ਲਿਖਦੇ ਸੀਗੇ, ਬੈਨਰਸ ਲਿਖਦੇ ਸੀ, ਨੇਮ ਪਲੇਟਾਂ ਲਿਖਦੇ ਸੀ, ਨੰਬਰ ਪਲੇਟਾਂ ਲਿਖਦੇ ਸੀ, ਜਾਂ ਹੋਰ ਇਸ ਤਰ੍ਹਾਂ ਦੇ ਕਈ ਕਾਰਜ ਜਿਹੜੇ ਅਸੀਂ ਕਰਦੇ ਸੀਗੇ। ਹਾਂਜੀ। ਸੋ ਸਾਨੂੰ ਉਹ ਸਾਰੇ ਕਾਰਜਾਂ ਦੇ ਵਿੱਚੋਂ ਲੰਘਦੇ ਪ੍ਰੈਕਟਿਸ ਹੋਈ, ਅਭਿਆਸ ਹੋਇਆ, ਕਰਦੇ ਰਹੇ। ਪਰ ਉਹਨਾਂ ਦੇ ਵਿੱਚ ਸਰ ਰਵਿੰਦਰ ਸਿੰਘ ਤੇ ਨਰੋਤ ਸਿੰਘ ਚ ਇੱਕੋ ਹੀ ਗੁਣ ਸੀ ਕਿ ਉਹ ਇੱਕ ਕਮਰਸ਼ੀਅਲ ਕੰਮ ਦੇ ਨਾਲ ਨਾਲ ਆਰਟਿਸਟ ਵੀ ਸਨ। ਉਹ ਪੇਂਟਿੰਗ ਕਰਦੇ ਸਨ, ਐਗਜੀਬਿਸ਼ਨਾਂ ਲਾਉਂਦੇ ਸਨ, ਉਹਨਾਂ ਦਾ ਬੜਾ ਅੱਛਾ ਵਧੀਆ। ਤਾਂ ਮੈਨੂੰ ਉਹ ਵੀ ਉਹਨਾਂ ਦੇ ਨਾਲ ਨਾਲ ਸਿੱਖਣ ਦਾ ਮੌਕਾ ਮਿਲਿਆ ਉੱਥੋਂ। ਤਾਂ ਮੈਨੂੰ ਇਸ ਹੌਲੀ ਹੌਲੀ ਸਿੱਖਦਾ, ਮੈਨੂੰ ਉੱਥੇ 5 ਸਾਲ ਮੈਂ ਉਹਨਾਂ ਕੋਲ ਰਿਹਾ। ਉਹਨਾਂ ਨੇ ਮੈਨੂੰ ਬੜੇ ਸਤਿਕਾਰ ਨਾਲ, ਪਿਆਰ ਨਾਲ ਉੱਥੇ ਰੱਖਿਆ, ਮੈਨੂੰ ਵਧੀਆ ਉਹਨਾਂ ਨੇ ਆਪਣਾ ਸਾਰਾ ਕੁਛ ਕੰਮ ਦੱਸਿਆ, ਸਿਖਾਇਆ। ਉਸ ਤੋਂ ਬਾਅਦ ਫਿਰ ਮੈਂ ਆਪਣੇ ਘਰ ਆ ਗਿਆ ਇੱਥੇ ਬਠਿੰਡਾ ਵਿੱਚ। ਇੱਥੇ ਵੀ ਫਿਰ ਮੈਂ ਆਉਣ ਤੋਂ ਬਾਅਦ 2-3 ਸਾਲ ਸ਼ਹਿਰ ਦੇ ਹੋਰ ਕੁਛ ਨਾਮੀ ਆਰਟਿਸਟਾਂ ਕੋਲ, ਜਿਹੜੇ ਪਹਿਲਾਂ ਸਥਾਪਿਤ ਲੋਕ ਸੀ, ਉਹਨਾਂ ਕੋਲ
ਉਹਨਾਂ ਦੀ ਸ਼ਰਨ ਵਿੱਚ ਆਇਆ, ਉਹਨਾਂ ਕੋਲ ਰਿਹਾ, ਉਹਨਾਂ ਤੋਂ ਵੀ ਮੈਂ ਬੜਾ ਕੁਛ ਸਿੱਖਿਆ। ਕਿਉਂਕਿ ਮਨੁੱਖ ਜਿਹੜਾ ਹਰ ਵਕਤ ਸਿੱਖਦਾ ਰਹਿੰਦਾ ਹੈ, ਹਰ ਤੋਂ ਕੁਛ ਨਾ ਕੁਛ ਨਵੀਆਂ ਚੀਜ਼ਾਂ ਸਿੱਖਦਾ ਰਹਿੰਦਾ ਹੈ। ਆਧੁਨਿਕ ਯੁੱਗ ਤਾਂ ਹੁਣ ਬਹੁਤ ਕੁਛ ਬਦਲਾਅ ਬਹੁਤ ਛੇਤੀ ਆਉਂਦੇ ਨੇ, ਹੁਣ ਬਹੁਤ ਕੁਛ ਸਿੱਖਣਾ ਪੈਂਦਾ ਹੈਗਾ। ਤੇ ਮੈਂ ਉਹਨਾਂ ਸਾਰੇ ਗੁਣ ਲਏ ਇੱਥੇ ਆ ਕੇ, ਤਾਂ ਫਿਰ ਮੈਂ 1977 ਦੇ ਵਿੱਚ ਜਿਹੜਾ ਹੈ ਮੈਂ ਆਪਣਾ ਸਟੂਡੀਓ ਸਥਾਪਿਤ ਕੀਤਾ। ਬਿਲਕੁਲ ਸਰ, ਤੇ ਜੇਕਰ ਆਪਾਂ ਤੁਸੀਂ ਸਕੂਲ ਦੀ ਗੱਲਬਾਤ ਕੀਤੀ ਵੀ ਸਕੂਲ ਸਮੇਂ ਤੋਂ ਸਫ਼ਰ ਸ਼ੁਰੂ ਕੀਤਾ, ਸਕੂਲ ਦੇ ਵਿੱਚ ਸਭ ਤੋਂ ਪੇਂਟਿੰਗ ਕਿਹੜੀ ਬਣਾਈ ਤੇ ਕਿਸ ਤਰ੍ਹਾਂ ਮਹਿਸੂਸ ਹੋਇਆ ਜੀ? ਸਭ ਤੋਂ ਪਹਿਲਾਂ ਪੇਂਟਿੰਗ ਪਤਾ ਨਹੀਂ, ਉਦੋਂ ਡਰਾਇੰਗ ਦਾ ਇੱਕ ਵਿਸ਼ਾ ਹੁੰਦਾ ਸੀਗਾ ਔਰ ਉਸ ਦੇ ਨੰਬਰ ਵੀ ਮਿਲਦੇ ਸੀ, ਵਧੀਆ ਵਿਸ਼ਾ ਹੁੰਦਾ ਸੀ। ਮੈਂ ਕਲਾਸ ਦੇ ਵਿੱਚ ਇੱਕ ਅੱਛੀ ਡਰਾਇੰਗ ਕਰ ਲੈਂਦਾ ਸੀਗਾ। ਠੀਕ ਹੈ ਜੀ। ਇਹ ਸਿਰਫ ਸਾਰੇ ਧੁੰਦਲੇ ਹੀ ਜ਼ਿਆਦਾ ਰਹਿ ਗਏ ਹੁਣ ਤਾਂ। ਮੈਨੂੰ ਯਾਦ ਆ ਇੱਕ ਵਾਰ ਮੈਂ ਗੁਰੂ ਗੋਬਿੰਦ ਸਿੰਘ ਜੀ ਪੇਂਟਿੰਗ ਬਣਾਈ ਸੀ ਕਲਾਸ ਦੇ ਵਿੱਚ। ਹਾਂਜੀ। ਤੇ ਮੈਨੂੰ ਟੀਚਰਾਂ ਵੱਲੋਂ ਜਾਂ ਆਪਣੇ ਸਟੂਡੈਂਟਸ ਵੱਲੋਂ ਸਾਥੀਆਂ ਵੱਲੋਂ ਵਾਹਵਾ ਸ਼ਾਬਾਸ਼ ਹੀ ਮਿਲੀ ਸੀਗੀ। ਮੈਨੂੰ ਨੀ ਯਾਦ ਉਹ ਪੇਂਟਿੰਗ ਕਿਹੋ ਜਿਹੀ ਬਣੀ ਸੀ, ਕਿਸ ਤਰ੍ਹਾਂ ਦੀ ਬਣੀ ਸੀ, ਬਸ ਇੱਕ ਧੁੰਦਲਾ ਜਿਹਾ ਵਾਰ ਹੈ। ਸ਼ਾਇਦ ਮੇਰੀ ਜ਼ਿੰਦਗੀ ਦੀ ਪਹਿਲੀ ਸ਼ੁਰੂਆਤ ਉੱਥੋਂ ਹੀ ਹੋਈ ਹੋਵੇ। ਬਿਲਕੁਲ ਜੀ, ਕਹਿੰਦੇ ਨੇ ਜਦੋਂ ਹੈ ਗੁਰੂਆਂ ਦੀ ਪੇਂਟਿੰਗ ਬਣਾ ਕੇ ਆਪਾਂ ਉਸ ਤੋਂ ਸ਼ੁਰੂਆਤ ਕਰੀਏ, ਫਿਰ ਕਿਤੇ ਨਾ ਕਿਤੇ ਉਹਨਾਂ ਗੁਰੂਆਂ ਦਾ ਤੇ ਸਾਡੇ ਉਹ ਉਸਤਾਦਾਂ ਦਾ ਆਸ਼ੀਰਵਾਦ ਹਰ ਵਕਤ ਸਾਡੇ ਨਾਲ ਰਹਿੰਦਾ, ਤੇ ਅਸੀਂ ਜ਼ਿੰਦਗੀ ਦੇ ਇੱਕ ਐਸੇ ਮੁਕਾਮ ਤੇ ਪਹੁੰਚ ਜਾਂਦੇ ਹਾਂ ਕਿ ਸਾਨੂੰ ਵੀ ਕਈ ਬੱਚੇ ਫਿਰ ਗੁਰੂਆਂ ਦੇ ਨਾਮ ਨਾਲ ਹੀ ਸੰਬੋਧਨ ਕਰਦੇ ਨੇ। ਤੇ ਸਰ, ਜਦੋਂ ਤੁਸੀਂ ਬਠਿੰਡੇ ਆ ਗਏ ਸੀਗੇ ਜੀ, ਤੇ ਤੁਸੀਂ ਬਠਿੰਡੇ ਆ ਕੇ ਫਿਰ ਇੱਕ ਸੋਭਾ ਸਿੰਘ ਸੁਸਾਇਟੀ ਦੇ ਫਾਊਂਡਰ ਵੀ ਹੋ, ਉਸ ਦੀ ਸ਼ੁਰੂਆਤ ਕੀਤੀ, ਉਸ ਦੇ ਬਾਰੇ ਵੀ ਥੋੜੀ ਜਿਹੀ ਜਾਣਕਾਰੀ ਦਿਓ ਜੀ। ਇਸ ਤਰ੍ਹਾਂ ਜਦੋਂ ਮੈਂ 1977 ਦੇ ਵਿੱਚ ਇੱਕ ਆਪਣਾ ਸਟੂਡੀਓ ਬਣਾਇਆ, ਠੀਕ ਹੈ ਜੀ, ਤਾਂ ਮੈਂ ਨਾਲ ਨਾਲ ਆਰਟ ਵਰਕ ਵੀ ਕਰਦਾ ਸੀਗਾ। ਅੱਛਾ ਜੀ। ਇਕੱਲਾ ਮੈਂ ਕਮਰਸ਼ੀਅਲ ਕੰਮ ਨਹੀਂ ਕਰਦਾ ਸੀ, ਰੋਟੀ ਰੋਜੀ ਲਈ ਮੈਂ ਕਮਰਸ਼ੀਅਲ ਕਰਦਾ ਸੀ, ਨਾਲ ਸ਼ੌਕ ਲਈ ਮੈਂ ਆਰਟ ਵਰਕ ਕਰਦਾ ਸੀ। ਤਾਂ ਕੁਛ ਅਸੀਂ ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਇੱਕ ਵਿਚਾਰ ਬਣਾਇਆ ਵੀ ਕਿਉਂ ਨਾ ਇੱਕ ਇਹੋ ਜਿਹੀ ਸੰਸਥਾ ਬਣਾਈ ਜਾਵੇ ਜੋ ਆਰਟ ਨੂੰ ਪ੍ਰਮੋਟ ਕਰੇ। ਠੀਕ ਹੈ ਜੀ। ਅਸੀਂ ਉਸ ਸਮੇਂ ਦੇ ਕੁਛ ਵੱਡੇ ਨਾਮਵਰ ਲੋਕ ਵਿਦਵਾਨ ਲੋਕਾਂ ਨੂੰ, ਕੁਛ ਜਿਹੜੇ ਕਲਾ ਨਾਲ ਪਿਆਰ ਕਰਦੇ ਸੀ ਜਾਂ ਉਹਦੇ ਬਾਅਦ ਰੁਚੀ ਰੱਖਦੇ ਸੀ, ਉਹਨਾਂ ਲੋਕਾਂ ਨੂੰ ਹੋਰ ਨਾਂ ਰਲਾ ਕੇ ਸੰਸਥਾ ਬਣਾਈ 1977 ਦੇ ਵਿੱਚ ਬਣਾਈ ਇਹ। ਉਹਦਾ ਨਾਂ ਅਸੀਂ ਰੱਖਿਆ ਫਾਈਨ ਆਰਟ ਸੋਸਾਇਟੀ, ਪਰ ਉਹ ਕਿਸੇ ਕਾਰਨਾਂ ਕਰਕੇ ਚੱਲ ਨਾ ਸਕੀ। ਅੱਛਾ ਜੀ। ਉਹ ਜਦੋਂ ਉਹਦਾ 6 ਮਹੀਨੇ ਮੈਂ ਉਹਦਾ ਉਦੋਂ ਪ੍ਰੈਸ ਪ੍ਰੋਪੇਗੰਡਾ ਸੈਕਟਰੀ ਸੀਗਾ, ਮੈਂ 6 ਮਹੀਨੇ ਉਹਦੇ ਵਿੱਚ ਯਤਨ ਕਰਦਾ ਰਿਹਾ, ਚਲਾਉਂਦਾ ਰਿਹਾ ਉਸ ਨੂੰ, ਪਰ ਬਾਕੀ ਇੰਟਰਸਟ ਲੋਕਾਂ ਦਾ ਫਿਰ ਹਟ ਗਿਆ ਉਸ ਵਿੱਚੋਂ, ਪਤਾ ਨੀ ਕਿਉਂ ਹਟਿਆ, ਕੀ ਕਾਰਨ ਹੋਇਆ। ਠੀਕ ਹੈ ਜੀ। ਮੈਂ ਉਸਦਾ ਸੰਵਿਧਾਨ ਵੀ ਬਣਾਇਆ ਉਦੋਂ, ਪਰ ਇਹ ਫੇਲ ਹੋਣ ਕਰਕੇ ਚਲੋ ਮੈਂ ਵੀ ਆਪਣੇ ਕੰਮ ਕਾਰ ਚ ਬਿਜ਼ੀ ਹੋ ਗਿਆ, ਪਰ ਇਹ ਮੇਰੇ ਦਿਲ ਦੇ ਵਿੱਚ ਬਹੁਤ ਵੱਡਾ ਮਲਾਲ ਰਿਹਾ ਇਸ ਗੱਲ ਦਾ। ਮੈਨੂੰ ਬੜਾ ਮਹਿਸੂਸ ਹੁੰਦਾ ਰਿਹਾ ਇਹ ਗੱਲ ਕਿ ਅਸੀਂ ਉਹ ਸੰਸਥਾ ਬਣਾਈ ਤੇ ਅਸੀਂ ਮਤਲਬ ਉਹਨੂੰ ਸਫਲ ਨੀ ਕਰ ਸਕੇ, ਉਹ ਤੇ ਕੰਮ ਕਾਜ ਨਹੀਂ ਕਰ ਸਕੇ। ਸੋ ਫੇਰ ਅਸੀਂ ਇੱਕ ਵਾਰ ਹੋਰ ਹੰਬਲਾ ਮਾਰਿਆ, ਅਸੀਂ 1989 ਦੇ ਵਿੱਚ ਅਸੀਂ ਇੱਕ ਹੋਰ ਹੰਬਲਾ ਮਾਰਿਆ ਕੁਛ ਦੋਸਤਾਂ ਨੇ ਰਲ ਕੇ, ਫਿਰ ਉਦੋਂ ਅਸੀਂ ਸਰਦਾਰ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੋਸਾਇਟੀ ਦੀ ਸਥਾਪਨਾ ਕੀਤੀ। ਠੀਕ ਹੈ ਜੀ। ਉਹ ਸਥਾਪਨਾ ਦੇ ਵਿੱਚ ਕੀ ਹੈ ਵੀ ਜਿਹੜਾ ਮੇਰਾ ਪੁਰਾਣਾ ਤਜਰਬਾ ਸੀ ਉਹ ਬਹੁਤ ਕੰਮ ਆਇਆ। ਠੀਕ ਹੈ ਜੀ। ਤੇ ਇਸ ਕਰਕੇ ਮੈਨੂੰ ਉਸਦਾ ਜਿਹੜਾ ਫਾਊਂਡਰ ਜਨਰਲ ਸੈਕਟਰੀ ਬਣਾਇਆ ਗਿਆ। ਠੀਕ ਹੈ ਜੀ। ਫਾਊਂਡਰ ਜਨਰਲ ਸੈਕਟਰੀ ਬਣ ਕਰਕੇ ਜਨਰਲ ਸੈਕਟਰੀ ਜਿਹੜਾ ਹੁੰਦਾ ਹੈ ਉਹ ਇੱਕ ਸੰਸਥਾ ਦਾ ਮੁਖੀ ਹੈੱਡ ਹੁੰਦਾ, ਇੱਕ ਤਰ੍ਹਾਂ ਨਾਲ ਐਗਜ਼ੈਕਟਿਵ ਹੈੱਡ ਹੁੰਦਾ, ਉਹ ਸਾਰੇ ਕਾਰਜ ਉਸਨੇ ਕਰਨੇ ਹੁੰਦੇ ਆ ਤੇ ਨੇਪਰੇ ਚਾੜਨੇ ਹੁੰਦੇ ਆ। ਸੋ ਇਸ ਕਰਕੇ ਮੈਨੂੰ ਵੱਡੀ ਜ਼ਿੰਮੇਵਾਰੀ ਮਿਲੀ, ਮੈਨੂੰ ਮੈਂ ਉਸਦਾ ਫਿਰ ਦੁਬਾਰਾ ਸੰਵਿਧਾਨ ਲਿਖਿਆ ਇੱਕ ਵਾਰ, ਫਿਰ ਤੋਂ ਮੈਂ ਉਹਦੀ ਸਾਰੀ ਪਲਾਨਿੰਗ ਕੀਤੀ। ਮੈਂ ਇਸ ਵਾਰ ਉਸਨੂੰ ਬੜੇ ਸ਼ਿੱਦਤ ਨਾਲ ਲਿਆ ਤਾਂ ਕਿ ਇਸਨੂੰ ਪੂਰੇ ਢੰਗ ਨਾਲ ਸਫਲ ਕਰ ਸਕੀਏ, ਤਾਂ ਅਸੀਂ ਸਫਲ ਹੋ ਕੇ ਪਹਿਲੀ ਅਸੀਂ ਐਗਜੀਬਿਸ਼ਨ ਫਿਰ 90 ਦੇ ਵਿੱਚ ਲਾਈ। ਮੈਨੂੰ ਯਾਦ ਆ ਬੜੇ ਥੋੜੇ ਜਿਹੇ ਅਸੀਂ ਲੋਕ ਆਏ, ਸ਼ਹਿਰ ਦੇ ਕੁਛ ਲੋਕ ਇਕੱਠੇ ਕੀਤੇ ਹੋਰ ਕੀਤੇ, ਤੇ ਇਸ ਤਰ੍ਹਾਂ ਕਰਕੇ ਫਿਰ ਸਾਡਾ ਸਟੈਪ ਬਾਈ ਸਟੈਪ 90 ਦੇ ਵਿੱਚ ਅਸੀਂ ਫਿਰ ਅਗਲੀ ਐਗਜੀਬਿਸ਼ਨ ਲਾਈ, ਫਿਰ ਉਸ ਤੋਂ ਬਾਅਦ ਅਸੀਂ ਉਸਨੂੰ ਵਧਾਉਣਾ ਸ਼ੁਰੂ ਕੀਤਾ। ਉਸਦੇ ਵਿੱਚ ਅਸੀਂ ਫਿਰ ਇੱਕ ਐਡ ਕੀਤਾ ਵੀ ਇਹਦੇ ਨਾਲ ਬੱਚਿਆਂ ਦਾ ਕੰਪੀਟੀਸ਼ਨ ਸ਼ੁਰੂ ਕੀਤਾ ਜਾਵੇ, ਤਾਂ ਕਿ ਕੰਪੀਟੀਸ਼ਨ ਬੱਚਿਆਂ ਦਾ ਕਰਾਉਣਾ, ਬੱਚਿਆਂ ਚ ਅਵੇਅਰਨੈਸ ਆਏਗੀ, ਪੇਰੈਂਟਸ ਚ ਅਵੇਅਰਨੈਸ ਆਏਗੀ, ਬੱਚੇ ਸਿੱਖਣਗੇ ਜੋ, ਕਿਉਂਕਿ ਬੱਚੇ ਇੰਨੇ ਕੋਮਲ ਹੁੰਦੇ ਨੇ ਕਿ ਉਹ ਇੰਨੇ ਕੱਚੇ ਹੁੰਦੇ ਨੇ ਕਿ ਉਹਨੂੰ ਜਿਹੋ ਜਿਹੀ ਨੀਂਹ ਚ ਰੱਖ ਦੇਵਾਂਗੇ ਉਹ ਜਿਹੀ ਉਹ ਪੱਕ ਜਾਣਗੇ। ਸੋ ਅਸੀਂ ਚਾਹੁੰਦੇ ਸੀ ਬੱਚਿਆਂ ਨੂੰ ਵੀ ਕਲਾਮੀ ਮਾਹੌਲ ਦੇ ਕੇ ਕਲਾਕਾਰ ਬਣਾਈਏ ਉਹਨਾਂ ਨੂੰ। ਇਹ ਕੋਈ ਜ਼ਰੂਰੀ ਨੀ ਹੁੰਦਾ ਵੀ ਕਲਾਕਾਰ ਕੋਈ ਬੰਦਾ ਕਲਾ ਸਿੱਖਦਾ ਤਾਂ ਉਹ ਕਲਾ ਉਸੇ ਸਾਰੀ ਉਮਰ ਅੰਗ ਸੰਗ ਰਹਿੰਦੇ, ਚਾਹੇ ਉਹ ਡਾਕਟਰ ਬਣ ਜੇ, ਵਕੀਲ ਬਣ ਜੇ, CA ਬਣ ਜੇ, ਕੁਛ ਵੀ ਬਣ ਜੇ ਉਹ, ਪਰ ਹਮੇਸ਼ਾ ਉਹ ਸਿੱਖੀ ਹੋਈ ਜਿਹੜਾ ਗੁਣ ਹੁੰਦਾ ਉਹ ਨਾਲ ਰਹਿੰਦਾ, ਹਮੇਸ਼ਾ ਉਹਨੂੰ ਕਦੇ ਨਾ ਕਦੇ ਕੰਮ ਦਿੰਦਾ ਉਹ। ਠੀਕ ਹੈ ਜੀ।
ਸੋ ਬੱਚਿਆਂ ਨੂੰ ਅਸੀਂ ਇਸ ਵਾਲੇ ਪਾਸੇ ਲਾਇਆ, ਫਿਰ ਅਸੀਂ ਇੱਕ ਵੱਡੇ ਆਰਟਿਸਟਾਂ ਨੂੰ ਬੁਲਾਉਣਾ ਸ਼ੁਰੂ ਕੀਤਾ, ਉਹਨਾਂ ਨੂੰ ਐਗਜੀਬਿਸ਼ਨ ਚ ਬੁਲਾਇਆ, ਉਹਨਾਂ ਨੂੰ ਫਿਰ ਅਸੀਂ ਵਰਕਸ਼ਾਪਾਂ ਚ ਬੁਲਾਉਂਦੇ, ਸੈਮੀਨਾਰ ਕਰਦੇ, ਹੋਰ ਆਸਤਾ ਆਸਤਾ ਸਾਡੇ ਲੋਕ ਕਹਿਣਾ ਸ਼ੁਰੂ ਕਰਤੇ ਕਿ ਇਹ ਪਹਿਲਾਂ ਇੱਥੇ ਕਲਾ ਦੀ ਕੋਈ ਗੱਲ ਨੀ ਹੁੰਦੀ ਸੀ, ਨਾ ਲੋਕ ਕਲਾ ਨੂੰ ਜਾਣਦੇ ਸੀਗੇ, ਤਾਂ ਲੋਕਾਂ ਨੂੰ ਬੜਾ ਅਜੀਬ ਲੱਗਿਆ। ਕੁਛ ਲੋਕਾਂ ਨੇ ਕਿਹਾ ਵੀ ਨਖਲਿਸਤਾਨ ਚ ਬਣਾ ਦਿੱਤਾ, ਤਾਂ ਫੁੱਲਾਂ ਦਾ ਸਥਾਨ ਬਣਾਤਾ, ਕੁਛ ਹੋਰ ਬੜੇ ਵਧੀਆ ਵਧੀਆ ਕਮੈਂਟ ਆਏ, ਬੜਾ ਸਾਨੂੰ ਹੌਸਲਾ ਮਿਲਦਾ। ਹੌਲੀ ਹੌਲੀ ਸਾਨੂੰ ਇਸ ਤਰ੍ਹਾਂ ਕੁਛ ਡੋਨਰਸ ਮਿਲ ਗਏ, ਸਪੋਂਸਰ ਮਿਲ ਗਏ, ਫਿਰ ਸਾਡਾ ਹੋਰ ਹੌਸਲਾ ਵੱਧ ਗਿਆ, ਅਸੀਂ ਵੱਡੇ ਪੱਧਰ ਤੇ ਕਾਰਜ ਸ਼ੁਰੂ ਕਰ ਲਏ। ਹੋਰ ਇਸ ਤਰ੍ਹਾਂ ਕਰਦੇ ਅੱਜ ਸਾਨੂੰ ਉਸ ਤੇ 32 ਸਾਲ ਹੋ ਗਏ ਨੇ ਕੰਮ ਕਰਦਿਆਂ, ਅਸੀਂ ਲਗਾਤਾਰ ਉਸ ਤਰ੍ਹਾਂ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਬਹੁਤ ਸਾਰੇ ਬੱਚਿਆਂ ਲਈ ਐਗਜੀਬਿਸ਼ਨਾਂ ਲਾਉਂਦੇ ਹਾਂ, ਬੱਚਿਆਂ ਦੇ ਲਈ ਟ੍ਰੇਨਿੰਗ ਕਲਾਸਾਂ ਲਾਉਂਦੇ ਹੈਗੇ, ਇਹਦੇ ਵਿੱਚ ਅਸੀਂ ਫਿਰ ਸੈਮੀਨਾਰ ਕਰਾਉਂਦੇ ਹਾਂ ਆਰਟਿਸਟਾਂ ਨੂੰ, ਜਿਹੜੇ ਕਲਾਤਮਕ ਜਗ੍ਹਾਵਾਂ ਉਹਨਾਂ ਦੇ ਟੂਰ ਕਰਾ ਦਿੰਦੇ ਹੈਗੇ, ਐਗਜੀਬਿਸ਼ਨਾਂ ਲਾਉਂਦੇ ਹਾਂ, ਵਰਕਸ਼ਾਪਾਂ ਕਰਦੇ ਹਾਂ। ਸੋ ਇਸ ਕਰਕੇ ਸਾਡਾ ਇਹ ਬਹੁਤ ਵੱਡਾ ਉਪਰਾਲਾ ਕਾਮਯਾਬ ਰਿਹਾ। ਸਾਡਾ ਇਸ ਉਪਰਾਲੇ ਦੇ ਵਿੱਚ ਅਸੀਂ ਕੋਸ਼ਿਸ਼ ਇਹ ਵੀ ਕਰਦੇ ਰਹੇ ਹਮੇਸ਼ਾ, ਬਹੁਤ ਸਾਰੇ ਮੰਤਰੀਆਂ ਨੂੰ, MLA ਨੂੰ, MP ਨੂੰ, ਚੀਫ ਮਿਨਿਸਟਰਾਂ ਤੱਕ, ਅਸੀਂ ਗਵਰਨਰ ਤੱਕ ਪਹੁੰਚ ਕਰਦੇ ਰਹੇ ਵੀ ਬਠਿੰਡੇ ਚ ਕੋਈ ਆਰਟ ਗੈਲਰੀ ਬਣ ਜੇ ਜਾਂ ਕੋਈ ਮਿਊਜ਼ੀਅਮ ਬਣ ਜੇ, ਪਰ ਮੈਨੂੰ ਲੱਗਦਾ ਵੀ ਸਰਕਾਰਾਂ ਦੇ ਇੱਧਰ ਧਿਆਨ ਨਹੀਂ ਹੁੰਦਾ ਕਦੇ ਵੀ। ਤੁਸੀਂ ਜਿਵੇਂ ਸਰਕਾਰਾਂ ਦੀ ਗੱਲ ਕਰੀ, ਉਸ ਨੂੰ ਵੀ ਆਪਾਂ ਗੱਲ ਕਰਦੇ ਹਾਂ, ਤੇ ਉਸ ਤੋਂ ਪਹਿਲਾਂ ਜੇਕਰ ਇੱਕ ਗੱਲ ਕਰੀਏ ਜੀ, ਵੀ ਜਿਵੇਂ ਪਿਛੋਕੜ ਦੀ ਗੱਲ ਕੀਤੀ ਹੈ ਜੀ, ਤਾਂ ਪਿਛੋਕੜ ਸਕੂਲਾਂ ਦੇ ਵਿੱਚ ਇੱਕ ਡਰਾਇੰਗ ਦਾ ਵਿਸ਼ਾ ਹੁੰਦਾ ਸੀ, ਅੱਜ ਕੱਲ ਮੈਨੂੰ ਲੱਗਦਾ ਕੁਛ ਹੱਦ ਤੱਕ ਸਰਕਾਰੀ ਸਕੂਲਾਂ ਦੇ ਵਿੱਚ ਇਹ ਵਿਸ਼ਾ ਹੋ ਸਕਦਾ, ਮੈਨੂੰ ਉਹਦੀ ਨੌਲੇਜ ਨਹੀਂ, ਪਰ ਜਿੱਥੇ ਤੱਕ ਲੱਗਦਾ ਵੀ ਪ੍ਰਾਈਵੇਟ ਸੰਸਥਾਵਾਂ ਦੇ ਵਿੱਚ ਹੈ, ਬਹੁਤ ਘੱਟ ਸੰਸਥਾਵਾਂ ਨੇ ਜਿਨ੍ਹਾਂ ਦੇ ਵਿੱਚ ਇਹ ਵਿਸ਼ਾ ਚੱਲ ਰਿਹਾ ਹੋਊਗਾ। ਤਕਰੀਬਨ ਮੈਨੂੰ ਲੱਗਦਾ ਇਹ ਵਿਸ਼ਾ ਸਿਰਫ ਟੈਂਪਰੇਰੀ ਤੌਰ ਤੇ ਰੱਖਿਆ ਗਿਆ ਜਾਂ ਫਿਰ ਉਸ ਨੂੰ ਖਤਮ ਕਰ ਦਿੱਤਾ ਗਿਆ। ਹਾਂ ਨਹੀਂ, ਤੁਹਾਡੀ ਗੱਲ ਠੀਕ ਹੈ, ਇਹ ਅੱਜ ਤੋਂ ਕੋਈ 25-20 ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਵੀ ਇੱਕ ਪੰਜਾਬ ਸਰਕਾਰ ਨੇ ਇੱਕ ਕਮਾਨ ਜਾਰੀ ਕੀਤਾ ਸੀ ਕਿ ਵੀ ਸਕੂਲਾਂ ਦੇ ਵਿੱਚ ਵਿਸ਼ਾ ਖਤਮ ਕਰ ਦਿੱਤਾ ਜਾਵੇ। ਹਾਂਜੀ, ਤਾਂ ਉਦੋਂ ਵੀ ਮੈਨੂੰ ਯਾਦ ਹੈ, ਮੈਂ ਚੀਫ ਮਿਨਿਸਟਰ ਨੂੰ ਮੈਮੋਰੈਂਡਮ ਦਿੱਤਾ ਸੀ ਤੇ ਹੋਰ ਬਹੁਤ ਸਾਰੇ ਬੋਰਡ ਵਾ ਪੰਜਾਬ ਐਜੂਕੇਸ਼ਨ ਬੋਰਡ ਤੇ ਹੋਰ ਨੂੰ ਕੀਤਾ ਸੀ। ਉਹ ਵਿਸ਼ਾ ਤਾਂ ਚਾਲੂ ਹੋ ਗਿਆ, ਪਰ ਐਕਚੁਲੀ ਵਿਸ਼ੇ ਦੇ ਗ੍ਰੇਡ ਲੱਗਣੇ ਸ਼ੁਰੂ ਹੋ ਗਏ, ਜਿੰਨਾ ਚਿਰ ਕਿਸੇ ਚੀਜ਼ ਦੇ ਨੰਬਰ ਨਾ ਮਿਲ ਉਨਾ ਚਿਰ ਉਹ ਚ ਇੰਟਰਸਟ ਨਹੀਂ ਪੈਦਾ ਹੁੰਦਾ। ਹਾਂਜੀ, ਤੇ ਇਸ ਤਰ੍ਹਾਂ ਜਿਹੜੇ ਹੈਗੇ ਸਾਡੇ ਪ੍ਰਾਈਵੇਟ ਸਕੂਲ ਹੈਗੇ, ਉਹਨਾਂ ਵਿੱਚ ਵਿਸ਼ੇ ਤਾਂ ਇਹ ਪੜ੍ਹਾਏ ਜਾਂਦੇ ਆ, ਵਧੀਆ ਟੀਚਰ ਵੀ ਰੱਖੇ ਜਾਂਦੇ ਹੈਗੇ, ਪਰ ਇਹਨੂੰ ਐਜ ਏ ਹੋਬੀ ਹੀ ਲਿਆ ਜਾਂਦਾ, ਐਜ ਏ ਪ੍ਰੋਫੈਸ਼ਨ ਜਾਂ ਐਜ ਏ ਹੋਰ ਨਹੀਂ ਲਿਆ ਜਾਂਦਾ ਇਸ ਨੂੰ। ਜੇ ਇਸ ਸਬਜੈਕਟ ਦੇ ਸਾਨੂੰ ਨੰਬਰ ਮਿਲਦੇ ਹੋਣ ਤਾਂ ਇਸ ਨੂੰ ਬੜੀ ਬੱਚੇ ਸ਼ਿੱਦਤ ਨਾਲ ਪੜ੍ਹਨ, ਬੜੀ ਖੁਸ਼ੀ ਨਾਲ ਪੜ੍ਹਨ, ਕਿਉਂਕਿ ਪੇਰੈਂਟਸ ਦੀ ਰੁਚੀ ਹਮੇਸ਼ਾ ਹੀ ਇਹ ਰਹਿੰਦੀ ਹੈ ਕਿ ਜਿਹੜੀਆਂ ਕਲਾਤਮਕ ਜਿਹੀਆਂ ਗੱਲਾਂ ਹੁੰਦੀਆਂ ਇਹ ਕੋਈ ਬਾਹਲੀਆਂ ਵਧੀਆ ਨਹੀਂ ਹੁੰਦੀਆਂ, ਇਹਨਾਂ ਦੇ ਵਿੱਚ ਬਹੁਤ ਘੱਟ ਪੇਰੈਂਟਸ ਦੀ ਰੁਚੀ ਹੁੰਦੀ ਹੈਗੀ, ਕਿਉਂਕਿ ਸਾਡਾ ਜਿਹੜਾ ਕਲਾ ਦਾ ਮਾਹੌਲ ਆ ਉਹ ਹੈ ਨਹੀਂ ਇੱਥੇ। ਪੰਜਾਬ ਸਾਡਾ ਜਿਹੜਾ ਕਲਾ ਦੇ ਪੱਖ ਤੋਂ ਇਹ ਥੋੜਾ ਜਿਹਾ ਕਮਜ਼ੋਰ ਹੈ ਹਾਲੇ, ਜਿਵੇਂ ਸਾਊਥ ਦੇ ਵਿੱਚ ਬਹੁਤ ਸਾਰੀ ਕਲਾ ਦੀ ਗੱਲ ਹੁੰਦੀ ਹੈ, ਬਹੁਤ ਸਾਰੇ ਕਲਾਵਾਂ ਦੀ ਗੱਲ ਉੱਥੇ ਮਤਲਬ ਸੰਭਾਲੀਆਂ ਜਾਂਦੀਆਂ ਨੇ, ਸਾਡੇ ਪੰਜਾਬ ਦੇ ਵਿੱਚ ਕਲਾ ਦਾ ਕੋਈ ਬਹੁਤਾ ਸੰਭਾਲ ਵੀ ਹੈ ਨਹੀਂ ਤੇ ਬਾਹਲਾ ਕੋਈ ਸ਼ੌਕ ਵੀ ਹੈ ਨਹੀਂ ਗਾ। ਸੋ ਅਸੀਂ ਇਹਨਾਂ ਚੀਜ਼ਾਂ ਨੂੰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਣੇ ਵੱਲੋਂ ਯਤਨ ਕਰ ਰਹੇ ਹਾਂ। ਖਾਸ ਕਰਕੇ ਸਾਡਾ ਮਾਲਵਾ ਜਿਹੜਾ ਖੇਤਰ ਜਿਹੜਾ ਇਹ ਤਾਂ ਬਹੁਤ ਹੀ ਇਸ ਗੱਲ ਤੋਂ ਊਣਾ ਹੈਗਾ ਕਲਾ ਦੇ ਪੱਖ ਤੋਂ। ਠੀਕ ਹੈ ਜੀ, ਸੋ ਇਸ ਕਰਕੇ ਅਸੀਂ ਯਤਨ ਇਸ ਕਰ ਰਹੇ ਹਾਂ ਵੀ ਇਹ ਹੋ ਜਾਵੇ। ਤੇ ਸਰ, ਸਰਕਾਰਾਂ ਫਿਰ ਕਿਸ ਤਰ੍ਹਾਂ ਦਾ ਸਹਿਯੋਗ ਕਰਦੀਆਂ ਇਹਨਾਂ ਯਤਨਾਂ ਦੇ ਵਿੱਚ ਜਾਂ ਨਹੀਂ ਕਰਦੀਆਂ? ਸਰਕਾਰਾਂ ਤਾਂ ਦੇਖੋ ਜੀ, ਮੈਨੂੰ ਕਦੇ ਕਦੇ ਐਂ ਲੱਗਦਾ ਵੀ ਜਿਹੜਾ ਡੈਮੋਕਰੇਸੀ ਆ ਉਹਦੇ ਵਿੱਚ ਇੱਕ ਵੋਟ ਤੰਤਰ ਹੈਗਾ। ਵੋਟ ਤੰਤਰ ਦਾ ਜਿੱਥੇ ਵੱਧ ਵੋਟਾਂ ਦੇ ਜਿੱਥੇ ਵੱਧ ਹੱਥ ਖੜੇ ਹੋਣਗੇ ਸਰਕਾਰਾਂ, ਉੱਥੇ ਗੱਲ ਸੁਣਦੀਆਂ ਨੇ। ਠੀਕ ਹੈ, ਕਲਾਕਾਰਾਂ ਦੀ ਭੀੜ ਤਾਂ ਹੁੰਦੀ ਨੀ ਕੋਈ। ਹਾਂਜੀ, ਕਲਾਕਾਰਾਂ ਦੀ ਕੋਈ ਬਹੁਤੀ ਭੀੜ ਨਹੀਂ ਹੁੰਦੀ, ਕਲਾਕਾਰ ਤਾਂ ਬੜੇ ਥੋੜੇ ਹੁੰਦੇ ਨੇ, ਬੜੇ ਕੋਮਲ ਚਿੱਤ ਹੁੰਦੇ ਨੇ, ਬੜੇ ਸ਼ਾਂਤ ਸੁਭਾਅ ਹੁੰਦੇ ਨੇ। ਉਹ ਤਾਂ ਸਿਰਫ ਆਪਣੀ ਗੱਲ ਆਰਾਮ ਨਾਲ ਕਹਿ ਸਕਦੇ ਆ, ਸਮਝਾ ਸਕਦੇ ਆ, ਉਹਦੇ ਆਰਗੂਮੈਂਟਸ ਦੇ ਸਕਦੇ ਆ, ਤੁਸੀਂ ਇਹਨੂੰ ਗੱਲ ਕਹਿਣ ਦਾ ਨਾ ਢੰਗ ਹੁੰਦਾ ਹੈਗਾ, ਉਹ ਹੈ ਨਾ ਤਾਂ ਉਹਨਾਂ ਨੇ ਕੋਈ ਐਜੀਟੇਸ਼ਨ ਕਰਨੀ ਹੁੰਦੀ ਹੈ। ਸੋ ਅਸੀਂ ਤਾਂ ਕੁਛ ਨੀ ਕਰ ਸਕਦੇ, ਇਸ ਤੋਂ ਸਰਕਾਰਾਂ ਨੂੰ ਬੇਨਤੀ ਕਰ ਸਕਦੇ ਹਾਂ, ਚਿੱਠੀ ਪੱਤਰ ਲਿਖ ਸਕਦੇ ਹਾਂ, ਉਹਨਾਂ ਨੂੰ ਕਹਿ ਸਕਦੇ ਹਾਂ ਵੀ ਇੱਥੇ ਇੱਕ ਕਲਾ ਭਵਨ ਬਣਾਓ ਜੀ, ਉਹਦੇ ਵਿੱਚ ਆਰਟ ਗੈਲਰੀ ਵੀ ਬਣਾਓ, ਮਿਊਜ਼ੀਅਮ ਵੀ ਬਣਾਓ, ਉਹਦੇ ਵਿੱਚ ਇੱਕ ਸੈਮੀਨਾਰ ਹਾਲ ਵੀ ਬਣਾਓ, ਇੱਕ ਲਾਇਬ੍ਰੇਰੀ ਹੋਵੇ, ਥੀਏਟਰ ਹੋਵੇ, ਸਾਹਿਤ ਦੀਆਂ ਗਤੀਵਿਧੀਆਂ ਚੱਲਣ, ਉੱਥੇ ਹੋਰ ਸਾਰੇ ਕਲਾਵਾਂ ਦੀਆਂ ਗਤੀਵਿਧੀਆਂ ਚੱਲਣ। ਮੈਂ ਤਾਂ ਇਸ ਤਰ੍ਹਾਂ ਕਹਿਣਾ ਕਿ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੋਣਾ ਚਾਹੀਦਾ ਇਹ ਜਿਹਾ ਕਲਾ ਭਵਨ ਜਿਹੜਾ ਜਿੱਥੇ ਸਾਰੀਆਂ ਕਲਾਵਾਂ ਦੀਆਂ ਗਤੀਵਿਧੀਆਂ ਚੱਲਣ ਲਗਾਤਾਰ। ਸੋ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਆਵੇ, ਲੋਕ ਇਸ ਕਲਾ ਪ੍ਰਤੀ ਜਾਗਣ, ਕਿਉਂਕਿ ਜਿੰਨਾ ਚਿਰ ਲੋਕਾਂ ਵਿੱਚ ਕਲਾ ਨਹੀਂ ਪੈਦਾ ਹੁੰਦੀ, ਉਹਦੀ ਸੂਖਮਤਾ ਨਹੀਂ ਪੈਦਾ ਹੁੰਦੀ। ਜੇ ਸੂਖਮਤਾ ਨਹੀਂ ਹੈ ਤਾਂ ਬੰਦੇ ਜਿਹੜੇ ਹੈਗੇ ਉਹ
ਇੱਕ ਮਸ਼ੀਨਰੀ ਜੇ ਬੰਦੇ ਬਣ ਜਾਂਦੇ ਹੈਗੇ, ਐਂ ਭੱਜੇ ਫਿਰਦੇ ਰਹਿੰਦੇ ਜਿਵੇਂ ਪਮੀਰੀ ਘੁੱਕਦੀ ਹੈਗੀ, ਸਾਰਾ ਦਿਨ ਘੁੱਕਦੇ ਰਹਿੰਦੇ, ਉਹਨਾਂ ਨੂੰ ਨਾ ਸਕੂਨ ਮਿਲਦਾ ਨਾ ਹੋਰ ਮਿਲਦਾ ਨਾ ਸ਼ਾਂਤੀ ਮਿਲਦੀ ਹੈ। ਇਸ ਤਰ੍ਹਾਂ ਹੀ ਅਸੀਂ ਭੱਜ ਦੌੜ ਦੀ ਜ਼ਿੰਦਗੀ ਗਵਾ ਲੈਂਦੇ ਹਾਂ। ਬਿਲਕੁਲ ਜੀ, ਤੇ ਇੱਕ ਸਰ ਮੈਸੇਜ ਵੀ ਆਇਆ ਕੁਲਜੀਤ ਸਿੰਘ ਜੀ ਦਾ, ਉਹ ਕਹਿੰਦੇ ਨੇ ਵੀ ਕੁਛ ਹੱਦ ਤੱਕ ਸਾਡੀਆਂ ਵੀ ਗਲਤੀਆਂ ਨੇ ਵੀ ਅਸੀਂ ਇਹੋ ਜਿਹੜੇ ਵਿਸ਼ੇ ਨੇ ਜਾਂ ਇਹੋ ਜਿਹੇ ਆਰਟ ਨੇ ਇਹਨਾਂ ਵੱਲ ਅਸੀਂ ਖੁਦ ਮਾਪੇ ਵੀ ਧਿਆਨ ਨਹੀਂ ਦਿੰਦੇ, ਸਰਕਾਰਾਂ ਤਾਂ ਉਮੀਦ ਤਾਂ ਅਸੀਂ ਕੀ ਕਰ ਸਕਦੇ ਹਾਂ। ਹਾਂ ਨਹੀਂ, ਇਹ ਚ ਗਲਤੀਆਂ ਤਾਂ ਨਹੀਂ ਕਹਿ ਸਕਦੇ ਅਸੀਂ, ਇਹ ਹੌਸਲਾ ਵੀ ਅਸੀਂ ਇਸ ਗੱਲ ਤੋਂ ਅਵੇਅਰ ਨਾ ਹੋਈਏ, ਸੁਚੇਤ ਨਾ ਹੋਈਏ। ਇਹਨੂੰ ਗਲਤੀ ਤਾਂ ਮੈਂ ਨਹੀਂ ਮੰਨਦਾ, ਕਿਉਂਕਿ ਹੁਣ ਅਸੀਂ ਮੈਂ 30-32 ਸਾਲਾਂ ਤੋਂ ਲਗਾਤਾਰ ਸੁਚੇਤ ਆ, ਮੈਂ ਬਹੁਤ ਸਾਰੇ ਮੰਤਰੀਆਂ ਨੂੰ ਮਿਲਿਆ, ਬਹੁਤ ਸਾਰੇ IAS ਅਫਸਰਾਂ ਨੂੰ ਮਿਲਿਆ, ਬਹੁਤ ਸਾਰੇ ਸ਼ੌਕ ਰੱਖਦੇ ਨੇ, ਇੰਟਰਸਟ ਰੱਖਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਗੱਲ ਰੋਲ ਜਾਂਦੀ ਹੈ। ਜਿੰਨਾ ਚਿਰ ਅਸਲ ਜਿੰਨਾ ਚਿਰ ਕਿਸੇ ਚੀਜ਼ ਨੂੰ ਪੋਲੀਟੀਕਲ ਸੰਰਕਸ਼ਣ ਨਹੀਂ ਮਿਲਦਾ ਨਾ, ਉਨਾ ਚਿਰ ਉਹ ਕਾਮਯਾਬ ਨਹੀਂ ਹੁੰਦੀ। ਕਿਉਂਕਿ ਹੁਣ ਬਾਕੀ ਪ੍ਰਾਈਵੇਟ ਕਾਲਜ ਦਾ ਦੌਰ ਆ ਗਿਆ, ਬੜਾ ਹੋਰ ਤਰ੍ਹਾਂ ਦਾ ਆ ਗਿਆ। ਹੁਣ ਜਿੱਥੇ ਸਾਡਾ ਗੌਰਮੈਂਟ ਕਾਲਜ ਚੰਡੀਗੜ੍ਹ ਆ, ਸਾਰੇ ਪੰਜਾਬ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ, JK ਨੂੰ, ਹਿਮਾਚਲ ਨੂੰ, ਸਾਰਿਆਂ ਨੂੰ ਇਹ ਰਿਪ੍ਰੈਜੈਂਟ ਕਰਦਾ ਹੈਗਾ। ਠੀਕ ਹੈ ਜੀ। ਤੇ ਇੱਥੇ ਬਹੁਤ ਥੋੜੇ ਸੀਟਾਂ ਹੁੰਦੀਆਂ ਸਾਰੀਆਂ ਚੰਡੀਗੜ੍ਹ, ਸਾਰੇ 7 ਸੀਟਾਂ ਦੇ ਵਿੱਚੋਂ 40 ਚੰਡੀਗੜ੍ਹ ਕੋਟੇ ਚਲੇ ਜਾਂਦੇ ਨੇ, 20 ਸਾਰੇ ਬਾਕੀ ਸੀਟਾਂ ਦੇ ਕੋਟੇ ਚ ਰਹਿ ਜਾਂਦੀਆਂ ਨੇ, ਔਰ ਬਹੁਤ ਸਾਰੇ ਬੱਚੇ ਐਡਮਿਸ਼ਨ ਵਾਲੇ ਰਹਿ ਜਾਂਦੇ ਨੇ। ਠੀਕ ਹੈ ਜੀ। ਹੁਣ ਉੱਥੇ ਕੀ ਹੈ ਵੀ ਉੱਥੇ 25,000 ਰੁਪਇਆ ਫੀਸ ਹੈ ਮੰਨ ਲਓ ਸਾਲ ਦੀ ਗੌਰਮੈਂਟ ਕਾਲਜ ਦੇ ਵਿੱਚ। ਹੁਣ ਪ੍ਰਾਈਵੇਟ ਕਾਲਜਾਂ ਨੇ BSA ਜਿਵੇਂ ਸ਼ੁਰੂ ਕਰ ਲਈ ਉੱਥੇ ਪੜ੍ਹਨ ਵਾਸਤੇ ਬੱਚੇ ਦੇ, ਉੱਥੇ 1,00,000 ਰੁਪਏ ਫੀਸ ਹੈ, ਕੌਣ ਪੜੂਗਾ ਹੁਣ ਉੱਥੇ? ਆਮ ਸਧਾਰਨ ਬੰਦੇ 1,00,000 ਰੁਪਏ ਫੀਸ ਕਿਵੇਂ ਪ੍ਰੋਵਾਈਡ ਕਰੂਗਾ? ਨਹੀਂ ਕਰ ਸਕਦਾ। 25,000 ਰੁਪਏ ਆਮ ਬੰਦਾ ਚਲੋ ਇਕੱਠਾ ਕਰ ਲੈਂਦਾ, ਔਖਾ ਤਾਂ ਉਹਦੇ ਨਾਲ ਚਲਾ ਲੈਂਦਾ, ਕਿ ਗੁਜ਼ਾਰਾ ਡਿਗਰੀ ਕਰ ਲੈਂਦਾ ਹੈ, ਪਰ 1,00,000-1,25,000 ਰੁਪਏ ਭਰਨਾ ਬਹੁਤ ਔਖਾ ਹੋ ਜਾਂਦਾ ਹੈਗਾ। ਬਿਲਕੁਲ ਜੀ। ਤੇ ਸਰ ਜੇਕਰ ਆਪਾਂ ਤੁਹਾਡੀ ਗੱਲ ਕਰੀਏ ਜੀ ਅੱਗੇ, ਕਹਿੰਦੇ ਨੇ ਪੇਂਟਿੰਗ ਦੇ ਹੈ, ਤੁਸੀਂ ਕਈ ਸਾਲ ਇਸ ਕਲਾ ਨੂੰ ਆਪਣੇ ਦਿੱਤੇ, ਤੇ ਫਿਰ ਜਦੋਂ ਤੁਸੀਂ ਸਰ 550 ਸਾਲਾ ਹੈ ਪ੍ਰਕਾਸ਼ ਉਤਸਵ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਇਆ, ਉਸ ਦਾ ਹਿੱਸਾ ਬਣ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ? ਦੇਖੋ, ਮੈਂ ਪੇਂਟਿੰਗ ਲਗਭਗ ਸਾਰੇ ਵਿਧਾਵਾਂ ਚ ਕਰਦਾਗਾ, ਜ਼ਿਆਦਾਤਰ ਮੈਂ ਆਇਲ ਪੇਂਟਿੰਗ ਕਰਦਾ ਔਰ ਯਥਾਰਥਵਾਦੀ ਕੰਮ ਕਰਦਾ। ਠੀਕ ਹੈ ਜੀ। ਯਥਾਰਥਵਾਦੀ ਕਲਾ ਮੇਰਾ ਮੁੱਖ ਵਿਸ਼ਾ ਹੈ, ਆਇਲ ਪੇਂਟਿੰਗ ਦੇ ਵਿੱਚ ਮੈਂ ਕਰਦਾ। ਠੀਕ ਹੈ। ਤੁਸੀਂ ਗੱਲ 550 ਸਾਲਾਂ ਦੀ ਕੀਤੀ ਹੈ, ਮੈਂ ਉਦੋਂ ਥੋੜੀ ਜਿਹੀ ਪਿੱਛੇ ਹੋਰ ਜਾਵਾਂਗਾ। ਅਸੀਂ 2010 ਦੇ ਵਿੱਚ ਸ਼ਾਇਦ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ 100 ਸਾਲਾ ਆਇਆ ਸੀਗਾ। ਹਾਂਜੀ। ਅਸੀਂ ਫਤਿਹਗੜ੍ਹ ਸਾਹਿਬ ਵਿਖੇ ਇੱਕ ਬਹੁਤ ਵੱਡੀ ਨੈਸ਼ਨਲ ਪੱਧਰ ਦੀ ਇੱਕ ਵਰਕਸ਼ਾਪ ਕੀਤੀ ਸੀ, ਜੋ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਤੇ ਹੀ ਉਹਨਾਂ ਨਾਲ ਸੰਬੰਧਿਤ ਹੀ ਅਸੀਂ ਚਿੱਤਰ ਬਣਾਏ ਸੀਗੇ। ਠੀਕ ਹੈ ਜੀ। ਤੋਂ ਸਾਡੇ ਬਠਿੰਡਾ ਦੇ ਇੱਕ ਬੜੇ ਵਧੀਆ ਸ਼ਖਸੀਅਤ ਨੇ ਹਰਵਿੰਦਰ ਸਿੰਘ ਜੀ ਖਾਲਸਾ। ਹਾਂਜੀ। ਮੇਰੇ ਬਹੁਤ ਪਰਮ ਮਿੱਤਰ ਨੇ ਉਹ ਮੇਰੇ ਨਾਲ ਅਕਸਰ ਇਸ ਗੱਲ ਤੇ ਵਿਸ਼ੇ ਤੇ ਰਾਏ ਕਰਦੇ ਰਹਿੰਦੇ ਆ ਵੀ ਕੀ ਕੀਤਾ ਜਾ ਸਕਦਾ, ਤਾਂ ਮੈਂ ਉਹਨਾਂ ਨੂੰ ਇੱਕ ਸੁਝਾਅ ਦਿੱਤਾ ਕਿ ਇੱਕ ਇਸ ਤਰ੍ਹਾਂ ਦੀ ਵਰਕਸ਼ਾਪ ਕਰੋ, ਆਪਾਂ ਸ਼੍ਰੋਮਣੀ ਕਮੇਟੀ ਵੱਲੋਂ ਜੁਆਇਨ ਕਰੀਏ, ਤਾਂ ਉਹਨਾਂ ਦੀ ਪਹੁੰਚ ਉੱਥੇ ਸੀ। ਉਹਨਾਂ ਨੇ ਉਹ ਬਹੁਤ ਵਧੀਆ ਆਰਗਨਾਈਜ਼ ਕੀਤੀ ਢੰਗ ਨਾਲ, ਉਹ ਸਾਰੇ ਹਿੰਦੁਸਤਾਨ ਚੋਂ ਅਸੀਂ ਆਰਟਿਸਟ ਸੱਦੇ, 40 ਆਰਟਿਸਟਾਂ ਨੂੰ ਪਾਰਟੀਸਪੇਟ ਕਰਾਇਆ, ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਉੱਥੇ ਇੱਕ ਦੀਵਾਨ ਟੋਡਰਮੱਲ ਯਾਦਗਾਰੀ ਹਾਲ ਬਣਿਆ, ਜੋ ਬੜੇ ਵੱਡੀ ਸ਼ਖਸੀਅਤ ਹੋਇਆ ਸਿੱਖਮ ਦੇ ਵਿੱਚ, ਟੋਡਰਮੱਲ ਜੀ ਨੂੰ ਬੜਾ ਸਤਿਕਾਰ ਮਿਲਦਾ ਹੈਗਾ, ਉਹਨਾਂ ਦੇ ਨਾਂ ਤੇ ਬਹੁਤ ਵੱਡਾ ਹਾਲ ਮਿਲਿਆ। ਉਹਦੇ ਵਿੱਚ ਅਸੀਂ ਵਰਕਸ਼ਾਪ ਕੀਤੀ ਸੀ, ਬੜੀ ਵਧੀਆ ਵਰਕਸ਼ਾਪ ਸਾਡੇ ਰਹੀ, ਬੜੀ ਯਾਦਗਾਰੀ ਵਰਕਸ਼ਾਪ ਸੀ ਉਹ ਵੀ, ਪਰ ਉਸੇ ਨੂੰ ਉਸ ਦੀ ਸਫਲਤਾ ਨੂੰ ਵੇਖ ਕੇ ਫਿਰ ਖਾਲਸਾ ਜੀ ਨਾਲ ਗੱਲ ਹੋਈ ਵੀ 550 ਸਾਲਾ ਹੈ ਜਿਹੜੇ ਉਹ ਵੀ ਸ਼੍ਰੋਮਣੀ ਕਮੇਟੀ ਵੱਲੋਂ ਕਰਵਾਇਆ ਜਾਵੇ, ਕਿਉਂਕਿ ਸਾਡੀ ਜਿਹੜੀ ਪ੍ਰਤੀਨਿਧ ਸੰਸਥਾ ਤਾਂ ਸ਼੍ਰੋਮਣੀ ਕਮੇਟੀ ਹੀ ਹੈ ਨਾ ਸਿੱਖਾਂ ਦੀ। ਹਾਂਜੀ। ਸੋ ਇਹ ਸੀ ਫਿਰ ਵਰਕਸ਼ਾਪ ਜਿਹੜੀ ਹੈ ਸੁਲਤਾਨਪੁਰ ਲੋਧੀ ਕੀਤੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧ ਨਾਲ, ਇਹ ਵੀ ਬਹੁਤ ਸਾਡੀ ਸ਼ਾਨਦਾਰ ਵਰਕਸ਼ਾਪ ਰਹੀ, ਬੜਾ ਵਧੀਆ ਰਿਹਾ। ਉੱਥੇ ਅਸੀਂ ਗੁਰੂ ਸਾਹਿਬ ਦੇ ਪੋਰਟਰੇਟ ਨੀ ਬਣਾਏ, ਉੱਥੇ ਅਸੀਂ ਗੁਰਬਾਣੀ ਦੇ ਤੁਕਾਂ ਦੇ ਉੱਤੇ ਪੇਂਟਿੰਗ ਬਣਾਈਆਂ ਸੀਗੀਆਂ। ਠੀਕ ਹੈ ਜੀ। ਉਹ ਵੀ ਸਾਡਾ ਬਹੁਤ ਹੀ ਯਾਦਗਾਰੀ, ਮਤਲਬ ਸਾਡਾ ਪ੍ਰੋਸੈਸ਼ਨ ਸੀਗਾ, ਉਹ ਵੀ ਵੱਡੀ ਵਰਕਸ਼ਾਪ ਸੀਗੀ ਸਾਡੀ। ਤੇ ਬਿਲਕੁਲ ਜੀ ਸਰ। ਤੇ ਨਾਲ ਨਾਲ ਕੁਲਜੀਤ ਸਿੰਘ ਜੋ ਕੈਨੇਡਾ ਨੇ, ਉਹਨਾਂ ਨੇ ਨਾ ਇੱਕ ਤੁਹਾਡੀ ਬਣਾਈ ਹੋਈ ਪੇਂਟਿੰਗ ਵੀ ਭੇਜੀ ਹੈ, ਜਿਹੜੀ ਮਾਨਵਤਾ ਨੂੰ ਸਮਰਪਿਤ, ਭਗਤ ਪੂਰਨ ਸਿੰਘ ਜੀ ਦੀ। ਅੱਛਾ ਅੱਛਾ। ਹਾਂਜੀ ਹਾਂ, ਭਗਤ ਪੂਰਨ ਸਿੰਘ ਜੀ ਪੇਂਟਿੰਗ, ਮੈਂ ਉਹਨਾਂ ਵਿੱਚ ਬੜੇ ਸਾਹ ਸ਼ਰਧਾ ਰੱਖਦਾ, ਮੈਂ ਉਹਨਾਂ ਨੂੰ ਦਰਸ਼ਨ ਵੀ ਕੀਤੇ, ਮੈਨੂੰ ਲੱਗਦਾ ਵੀ ਸਾਡੇ ਉਹ ਬਹੁਤ ਵੱਡੇ ਮਾਨਵਤਾ ਦੇ ਸੇਵਾਦਾਰ ਨੇ। ਮੈਂ ਪਿੰਗਲਵਾਲਾ ਵੀ ਦਰਸ਼ਨ ਕੀਤੇ ਸੀ ਉਹਨਾਂ ਦੇ। ਸੋ ਮੇਰੀ ਉਹ ਪੇਂਟਿੰਗ ਬਹੁਤ ਹਰਮਨ ਪਿਆਰੀ ਪੇਂਟਿੰਗ ਹੈ, ਮੈਂ ਬੜੇ ਲੋਕ ਮੈਨੂੰ ਦੇਖਣ ਵੀ ਸਪੈਸ਼ਲੀ ਆਉਂਦੇ ਨੇ ਪੇਂਟਿੰਗ ਦੇ, ਵੀ ਉਹ ਪੇਂਟਿੰਗ ਦਰਸ਼ਨ ਅਸੀਂ ਕਰਨਾ ਚਾਹੁੰਦੇ ਹੈਗੇ। ਸੋ ਮੈਂ ਉਹਨੂੰ 2-3-4 ਵਾਰੀ ਪੇਂਟ ਕਰ ਚੁੱਕਿਆ ਹੈਗਾ ਆਊਟਡੋਰ ਸੰਸਥਾਵਾਂ ਦੇ ਲਈ,
ਸੋ ਮੇਰੇ ਲਈ ਬੜੀ ਖੁਸ਼ੀ ਹੋਇਆ ਤੇ ਕੁਲਜੀਤ ਸਿੰਘ ਨੇ ਮੇਰੀ ਸਤਿ ਸ੍ਰੀ ਅਕਾਲ ਬਿਲਕੁਲ ਜੀ ਕੁਲਜੀਤ ਸਿੰਘ ਜੀ ਨੇ ਇੱਕ ਮੈਸੇਜ ਲਿਖਿਆ ਜੀ ਵੀ ਮੈਨੂੰ ਇਹ ਭਗਤ ਪੂਰਨ ਸਿੰਘ ਜੀ ਦੀ ਪੇਂਟਿੰਗ ਬਹੁਤ ਹੀ ਵਧੀਆ ਲੱਗੀ ਤੇ ਮੈਂ ਇਸ ਨੂੰ ਪੇਂਟ ਜਾਣੀ ਕਿ ਪ੍ਰਿੰਟ ਕਢਾ ਕੇ ਆਪਣੇ ਕਮਰੇ ਦੇ ਵਿੱਚ ਵੀ ਲਗਾਇਆ ਹੋਇਆ ਤੇ ਉਹਨਾਂ ਨੇ ਫੋਟੋ ਵੀ ਉਹੀ ਭੇਜੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਅੱਛਾ ਸਰ, ਜਿਵੇਂ ਤੁਸੀਂ ਗੱਲ ਕੀਤੀ ਹੈ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦਾ ਵੀ ਫਿਰ 100 ਸਾਲਾਂ ਦਾ ਇਤਿਹਾਸ ਜਿਹੜਾ 100 ਸਾਲਾਂ ਆਇਆ ਸੀਗਾ ਹੁਣ ਪਿੱਛੇ ਲੰਘਿਆ ਜੀ, ਉਹਦਾ ਹਿੱਸਾ ਬਣੇ, ਫਿਰ ਉਸ ਦਾ ਕਿੱਦਾਂ ਦਾ ਮਹਿਸੂਸ ਹੋਇਆ? ਇਹ ਨਾ ਥੋੜਾ ਜਿਹਾ ਸਾਨੂੰ ਇੱਕ ਰਿਹਾ ਵੀ ਇਹ ਜਿਹੜਾ ਕੋਵਿਡ ਦਾ ਦੌਰ ਚੱਲ ਰਿਹਾ, ਕੋਵਿਡ-19 ਦਾ ਦੌਰ ਚੱਲ ਰਿਹਾ, ਇਹਦੇ ਵਿੱਚ ਇਹ ਉਸ ਪੀਰੀਅਡ ਦੇ ਵਿੱਚ ਇਹ ਵਰਕਸ਼ਾਪ ਆ ਗਈ ਸੀ, ਉੱਥੇ ਵੀ ਅਸੀਂ ਇਸ ਵਿਸ਼ੇ ਦੇ ਵਰਕਸ਼ਾਪ ਕੀਤੀ ਸੀ, ਉਹਦੇ ਵਿੱਚ ਵੀ ਅਸੀਂ 40 ਆਰਟਿਸਟਾਂ ਨੇ ਭਾਗ ਲਿਆ ਸੀਗਾ। ਅੱਛਾ ਜੀ। ਤੇ 40 ਨੂੰ ਅਸੀਂ ਅਲੱਗ ਅਲੱਗ ਵਿਸ਼ਿਆਂ ਦੇ ਉੱਤੇ ਕੰਮ ਕੀਤਾ, ਜਿੰਨੇ ਸ਼੍ਰੋਮਣੀ ਕਮੇਟੀ ਵੱਲੋਂ ਸ਼੍ਰੋਮਣੀ ਕਮੇਟੀ ਬਣਾਉਣ ਦੇ ਲਈ ਮੋਰਚੇ ਲਾਏ ਗਏ ਸੀ, ਉਹਨਾਂ ਮੋਰਚਿਆਂ ਦੇ ਉੱਤੇ ਅਸੀਂ ਕੰਮ ਕੀਤਾ ਜੀ ਸਾਰਿਆਂ ਨੇ, ਚਾਹੇ ਗੁਰੂ ਕੇ ਬਾਗ ਦਾ ਮੋਰਚਾ ਹੋਵੇ ਜਾਂ ਹੋਰ ਕੋਈ ਮੋਰਚਾ ਹੋਵੇ, ਮੇਰੇ ਹਿੱਸੇ ਵਿੱਚ ਵੀ ਜੈਤੋ ਦਾ ਮੋਰਚਾ ਆਇਆ ਸੀਗਾ। ਬਿਲਕੁਲ, ਜਦੋਂ ਤੁਸੀਂ ਗੁਰੂ ਕੇ ਬਾਗ ਦੇ ਮੋਰਚੇ ਦੀ ਗੱਲ ਕੀਤੀ ਤਾਂ ਮੋਰਚਿਆਂ ਦੇ ਵਿੱਚੋਂ ਸਭ ਤੋਂ ਜੇਕਰ ਮਾਇੰਡ ਦੇ ਵਿੱਚ ਆਉਂਦਾ ਤਾਂ ਜੈਤੋ ਦੇ ਮੋਰਚੇ ਦਾ ਜ਼ਿਕਰ ਆਉਂਦਾ, ਤੁਸੀਂ ਨਾਲ ਦੀ ਨਾਲ ਹੀ ਉਸ ਦਾ ਜ਼ਿਕਰ ਕੀਤਾ ਜੀ। ਹਾਂ, ਮੈਂ ਜੈਤੋ ਦੇ ਮੋਰਚੇ ਤੇ ਪੇਂਟਿੰਗ ਬਣਾਈ ਸੀ, ਸੋ ਇੱਕ ਬੀਬੀ ਜਿਹੜੀ ਬਲਵੀਰ ਕੌਰ ਸੀ, ਉਹਨੇ ਬੱਚਾ ਉੱਛੜ ਚੱਕਿਆ ਸੀ, ਜਦੋਂ ਬੱਚੇ ਨੂੰ ਗੋਲੀ ਵੱਜੀ ਤਾਂ ਉਹਨੇ ਬੱਚਾ ਉੱਥੇ ਹੀ ਰੱਖ ਕੇ ਤੇ ਆਪ ਉਹ ਮੋਰਚੇ ਵੱਲ ਨੂੰ ਅੱਗੇ ਵੱਧ ਗਈ ਸੀ। ਅੱਛਾ ਜੀ। ਥੋੜੀ ਜਿਹੀ ਅੱਗੇ ਜਾ ਕੇ ਉਸਨੂੰ ਵੀ ਗੋਲੀ ਵੱਜ ਗਈ ਸੀ, ਬੜੀ ਭਾਵਪੂਰਨ ਪੇਂਟਿੰਗ ਸੀ ਉਹ, ਬੜਾ ਵਧੀਆ ਵਿਸ਼ਾ ਸੀ, ਬੜਾ ਮਤਲਬ ਡੈਡੀਕੇਟ ਵਿਸ਼ਾ ਸੀਗਾ, ਲੋਕ ਭਾਵੁਕ ਹੁੰਦੇ ਇਹੋ ਜਿਹੇ ਵਿਸ਼ਾ ਨੂੰ ਦੇਖ ਕੇ। ਇਹਨਾਂ ਸਾਰੇ ਪੇਂਟਿੰਗਾਂ ਦੇ ਇੱਕ ਸ਼੍ਰੋਮਣੀ ਵਜੋਂ ਬਹੁਤ ਵੱਡੀ ਪ੍ਰਦਰਸ਼ਨੀ ਵੀ ਕੀਤੀ ਗਈ ਸੀ, ਭਾਵੇਂ ਵਰਕਸ਼ਾਪ ਦੇ ਵਿੱਚ ਤਾਂ ਬਹੁਤ ਨਹੀਂ ਕਰ ਸਕੇ ਲੋਕ ਕੋਵਿਡ ਕਰਕੇ, ਪਰ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਜੋ 100 ਸਾਲਾਂ ਦਾ ਇਤਿਹਾਸ ਬਣਾਇਆ ਤਾਂ ਉਹਦੇ ਵਿੱਚ ਉਹ ਮੰਜੀ ਸਾਹਿਬ ਹਾਲ ਵਿਖੇ ਐਗਜੀਬਿਸ਼ਨ ਲੱਗੀ ਸੀ ਤੇ ਬਹੁਤ ਕਮਾਲ ਦੀ ਐਗਜੀਬਿਸ਼ਨ ਲੱਗੀ ਸੀ, ਬਹੁਤ ਵਧੀਆ ਸਫਲ ਐਗਜੀਬਿਸ਼ਨ ਸੀ। ਬਿਲਕੁਲ ਸਰ। ਤੇ ਸਰ, ਜੇਕਰ ਆਪਾਂ ਗੱਲ ਕਰੀਏ ਜੀ ਪੇਂਟਿੰਗ ਦੀ, ਅੱਜ ਕੱਲ ਜਿਹੜੇ ਬੱਚੇ ਨੇ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਨੇ, ਤੇ ਬੱਚਿਆਂ ਦਾ ਕਿੰਨਾ ਕੁ ਰੁਝਾਨ ਹੈ? ਤੁਸੀਂ ਸਕੂਲਾਂ ਦੇ ਵਿੱਚ ਵੀ ਜਾਂਦੇ ਹੋਵੋਗੇ ਜਦੋਂ ਕੋਵਿਡ ਨਹੀਂ ਹੈਗਾ ਸੀਗਾ, ਤੇ ਉਸ ਸਮੇਂ ਵਰਕਸ਼ਾਪ ਵੀ ਲਗਾਉਂਦੇ ਹੋਵੋਗੇ, ਬੱਚਿਆਂ ਦਾ ਕਿੰਨਾ ਕੁ ਇੰਟਰਸਟ ਹੈ ਇਸ ਕਲਾ ਕਰਨੀ? ਦੇਖੋ ਜੀ, ਬੱਚਿਆਂ ਦਾ ਇੰਟਰਸਟ ਹੈ, ਪੂਰਾ ਹੈ, ਵਧੀਆ, ਪਰ ਤਾਲਮੇਲ ਦੀ ਕਮੀ ਰਹਿ ਜਾਂਦੀ ਹੈਗੀ। ਅਸੀਂ 1 ਸਾਲ ਦੇ ਵਿੱਚ 3-4 ਆਨਲਾਈਨ ਪੇਂਟਿੰਗ ਕੰਪੀਟੀਸ਼ਨ ਕਰ ਚੁੱਕੇ ਹੈਗੇ ਬੱਚਿਆਂ ਦੇ, ਜਿਹਦੇ ਬਹੁਤ ਸਾਰੀ ਵੱਡੀ ਗਿਣਤੀ ਸਾਨੂੰ ਐਂਟਰੀਆਂ ਆਉਂਦੀਆਂ ਨੇ, ਪਾਕਿਸਤਾਨ ਤੋਂ ਲੈ ਕੇ, ਰੋਮਾਨੀਆ ਤੋਂ ਲੈ ਕੇ, ਬੰਗਲਾਦੇਸ਼, ਸ਼੍ਰੀਲੰਕਾ ਤੋਂ ਲੈ ਕੇ ਬਾਹਰਲੇ ਮੁਲਕਾਂ ਤੋਂ ਵੀ ਸਾਨੂੰ ਐਂਟਰੀਆਂ ਆਉਂਦੀਆਂ ਆਨਲਾਈਨ। ਸੋ ਸਾਡਾ ਉਹ ਇੰਟਰਨੈਸ਼ਨਲ ਕੰਪੀਟੀਸ਼ਨ ਬਹੁਤ ਵਧੀਆ ਸੀ, ਬੱਚੇ ਉੱਥੇ ਪੇਂਟਿੰਗਾਂ ਭੇਜਦੇ ਨੇ, ਬੱਚਿਆਂ ਚ ਬਹੁਤ ਇੰਟਰਸਟ ਆ, ਔਰ ਕਈ ਵਾਰੀ ਮੈਨੂੰ ਕਦੇ ਐਂ ਲੱਗਦਾ ਹੁੰਦਾ ਵੀ ਬੱਚਿਆਂ ਚ ਇੰਨੀ ਪੋਟੈਂਸ਼ੀਅਲ ਹੈ, ਇੰਨਾ ਉਹਨਾਂ ਦੀ ਕ੍ਰੀਏਟਿਵਿਟੀ ਹੈ, ਇੰਨਾ ਇੱਕ ਵਿਸ਼ੇ ਨੂੰ ਲੈ ਕੇ ਉਹ ਇੰਨਾ ਵਧੀਆ ਕੰਮ ਕਰ ਲੈਂਦੇ ਹੈ, ਜੇ ਉਹਨਾਂ ਨੂੰ ਅਸੀਂ ਹੋਰ ਅੱਗੇ ਚਾਂਸ ਦਈਏ ਤਾਂ ਹੋਰ ਵੀ ਵਧੀਆ ਨਿਖਰ ਸਕਦੇ ਨੇ ਉਹ। ਭਾਵੇਂ ਦੇਖੋ ਸਕਿੱਲ ਭਾਵੇਂ ਕਮਜ਼ੋਰ ਹੋਵੇ, ਪਰ ਉਹਨਾਂ ਕੋਲੇ ਆਈਡੀਏ, ਉਹਨਾਂ ਦੇ ਨਵੇਂ ਨਵੇਂ ਥਾਟਸ ਬਹੁਤ ਹੁੰਦੇ ਨੇ ਬੱਚਿਆਂ ਕੋਲੇ, ਬੱਚਿਆਂ ਕੋਲੇ ਕੰਮ ਕਰਨ ਦੀ ਬੜੀ ਸਮਰੱਥਾ ਹੁੰਦੀ ਹੈ, ਬੜੀ ਪੋਟੈਂਸ਼ੀਅਲ ਹੁੰਦੀ ਹੈ, ਸੋ ਇਸ ਕਰਕੇ ਬੱਚੇ ਬਹੁਤ ਵਧੀਆ ਕੰਮ ਵੀ ਕਰ ਲੈਂਦੇ ਨੇ ਕਈ ਵਾਰੀ, ਜਿਹੜੇ ਸਾਨੂੰ ਹੈਰਾਨ ਕਰਦੇ ਨੇ ਬਹੁਤ ਜ਼ਿਆਦਾ ਵੀ ਯਾਰ ਇੰਨਾ ਵਧੀਆ ਕੰਮ ਕਰ ਲਿਆ, ਕਮਾਲ ਹੋ ਗਈ। ਸੋ ਸਾਨੂੰ ਇਸ ਕਰਕੇ ਬੱਚਿਆਂ ਦਾ ਘਰੇ ਵੀ ਕਰਦੇ ਰਹਿੰਦੇ ਨੇ ਬੱਚੇ, ਅਸੀਂ ਬਹੁਤ ਸਾਰੇ, ਮੈਂ ਪਰਮਾਤਮਾ ਦੀ ਕਿਰਪਾ ਹੈ, ਮੈਂ ਬਹੁਤ ਸਾਰੇ ਸਕੂਲਾਂ ਕਾਲਜਾਂ ਦੇ ਵਿੱਚ ਜੱਜ ਜਾਂਦਾ, ਮੈਂ ਬਹੁਤ 5-6 ਯੂਨੀਵਰਸਿਟੀਆਂ ਦੇ ਵਿੱਚ ਐਜ ਜੱਜ ਜਾਂਦਾ ਗਾ ਕਲਾ ਦੇ ਮੁਕਾਬਲੇ ਦੇ ਵਿੱਚ। ਸੋ ਬੱਚਿਆਂ ਦੇ ਵਿੱਚ ਬੜਾ ਵਧੀਆ ਰੁਝਾਨ ਹੈ, ਇਹ ਕਲਾ ਹੀ ਹੈ ਜਿਹੜੀ ਸਾਨੂੰ ਹੁਣ ਤੱਕ ਮਨੁੱਖ ਬਣਾਈ ਰੱਖਦੀ ਹੈ। ਜੇ ਕਲਾ ਸਾਡੇ ਤੋਂ ਵਿਹੀਨ ਹੋ ਜਾਈਏ ਨਾ ਅਸੀਂ, ਤਾਂ ਫਿਰ ਸਮਝ ਲਓ ਮਨੁੱਖ ਇੱਕ ਮਸ਼ੀਨਰੀ ਯੁੱਗ ਦਾ ਬੰਦਾ ਬਣ ਜੂਗਾ। ਸੋ ਸਾਨੂੰ ਬਹੁਤ ਸਾਰਾ ਪ੍ਰਮੋਟ ਕਰਨਾ ਚਾਹੀਦਾ ਸਕੂਲਾਂ ਨੂੰ, ਕਾਲਜਾਂ ਨੂੰ, ਸਾਨੂੰ ਹੋਰ ਬਹੁਤ ਸਾਰੇ ਸੰਸਥਾਵਾਂ ਨੂੰ, ਈਵਨ ਕਿ ਸਰਕਾਰ ਨੂੰ ਇਹਦਾ ਬਹੁਤ ਸਹਿਯੋਗ ਦੇਣਾ ਚਾਹੀਦਾ ਹੈਗਾ, ਤਾਂ ਕਿ ਸਾਰੇ ਲੋਕ ਕਲਾਮਈ ਹੋ ਜਾਣ, ਸਾਰਿਆਂ ਦੇ ਕਣ ਕਣ ਵਿੱਚ ਕਲਾ ਵਸੇ। ਠੀਕ ਹੈ ਜੀ। ਤੇ ਸਰ, ਇੱਕ ਮੈਸੇਜ ਹੋਰ ਆਇਆ ਜੀ ਵਰਿੰਦਰ ਪਾਲ ਜੀ ਦਾ, ਉਹ ਵੀ ਕੈਨੇਡਾ ਤੋਂ ਹੀ ਨੇ, ਤੇ ਉਹਨਾਂ ਨੇ ਇੱਕ ਮੈਸੇਜ ਲਿਖਿਆ ਜੀ, ਉਹ ਕਹਿੰਦੇ ਨੇ ਪੇਂਟਿੰਗ ਦੇ ਵਿੱਚ ਨਾਲ ਨਾਲ ਜਿਵੇਂ ਇੱਕ ਕੈਨਵਸ ਦੇ ਉੱਤੇ ਡੋਟ ਦੇ ਨਾਲ ਕੋਈ ਪੇਂਟਿੰਗ ਬਣਾਉਂਦੇ ਹੁੰਦੇ ਨੇ, ਜਿਵੇਂ ਕੋਈ ਉਹਨਾਂ ਨੇ ਲਿਖਿਆ ਜੀ ਵੀ ਪੈਨ ਜਾਂ ਪੈਨਸਲ ਦੇ ਨਾਲ ਜਦੋਂ ਕੋਈ ਪੇਂਟਿੰਗ ਬਣਾਈ ਜਾਂਦੀ ਹੈ ਕਿਸੇ ਦੇ ਵੀ ਚਿਹਰੇ ਨੂੰ ਬਣਾਇਆ ਜਾਂਦਾ, ਤਾਂ ਉਸ ਦੇ ਉੱਤੇ ਕਿੰਨਾ ਸਮਾਂ ਲੱਗਦਾ? ਦੇਖੋ, ਪੈਨ ਜਾਂ ਪੈਨਸਲ ਦਾ ਜਿਹੜਾ ਕੰਮ ਹੈ ਨਾ, ਉਹ ਤਾਂ ਹੁੰਦਾ ਪੇਪਰ ਦੇ ਉੱਪਰ। ਠੀਕ ਹੈ ਜੀ।
ਜਦੋਂ ਕੈਨਵਸ ਤੇ ਅਸੀਂ ਕੰਮ ਕਰਦੇ ਹਾਂ ਤਾਂ ਉਹ ਆਇਲ ਪੇਂਟਰ ਨਾਲ ਪੇਂਟ ਨਾਲ ਜਾਂ ਅਕ੍ਰੈਲਿਕ ਪੇਂਟ ਨਾਲ ਕਰਦੇ ਹਾਂ। ਠੀਕ ਹੈ ਜੀ। ਉਹ ਦੇਖੋ ਦੋ ਤਿੰਨ ਗੱਲਾਂ ਦੇ ਵਿੱਚ ਹੁੰਦੀ ਹੈ, ਇੱਕ ਵਾਰ ਜਿਸ ਚੀਜ਼ ਨੂੰ ਤੁਸੀਂ ਪੇਂਟ ਕਰ ਰਹੇ ਹੋ ਉਹਦਾ ਵਿਸ਼ਾ ਕਿਹੋ ਜਿਹਾ ਹੈ, ਕਿਵੇਂ ਆ, ਉਹ ਤੁਹਾਡੀ ਕਿੰਨੀ ਤਿਆਰੀ ਆ ਉਹਦੇ ਵਿੱਚ, ਇੱਕ ਤਾਂ ਇਹ ਵਿਸ਼ਾ ਹੁੰਦਾ, ਇੱਕ ਤੁਹਾਡੇ ਮੂਡ ਤੇ ਵੀ ਡਿਪੈਂਡ ਹੁੰਦਾ ਉਸ ਗੱਲ ਦਾ। ਬਹੁਤ ਵਾਰੀ ਕੀ ਹੁੰਦਾ ਕਿ ਉਹੀ ਕੰਮ ਨੂੰ ਅਸੀਂ ਲੰਮਾ ਸਮਾਂ ਲਾ ਲੈਂਦੇ ਜਦੋਂ ਸਾਡਾ ਮੂਡ ਵਧੀਆ ਨਹੀਂ ਹੁੰਦਾ, ਜਾਂ ਕਈ ਵਾਰ ਸਾਡਾ ਮੂਡ ਹੁੰਦਾ ਤਾਂ ਉਸ ਚੀਜ਼ ਰਾਤ ਨੂੰ ਉੱਠ ਕੇ ਕੰਮ ਕਰਕੇ ਦੱਸ ਕੇ ਸੌ ਕੇ ਵੀ ਦੁਬਾਰਾ ਉੱਠ ਕੱਢਦੇ ਹਾਂ ਜੋ ਕੰਮ ਹੋ ਜਾਂਦਾ ਨਾਲੇ ਨਾਲੇ ਵਧੀਆ ਹੋ ਜਾਂਦਾ ਇਹਦਾ। ਸੋ ਇਸ ਕਰਕੇ ਕੋਈ ਇਹਨਾਂ ਵਾਲੇ ਪੱਕੀ ਤਾਂ ਨਹੀਂ ਮੈਂ ਕਹਿ ਸਕਦਾ ਇਸ ਗੱਲ ਨੂੰ ਵੀ ਕਿਹੜਾ ਕੰਮ ਕਿੰਨੇ। ਉਹਨਾਂ ਨੇ ਇੱਕ ਮੈਸੇਜ ਹੋਰ ਲਿਖਤਾ ਜੀ, ਉਹ ਕਹਿੰਦੇ ਵੀ ਮੰਨ ਲਓ ਜੀ ਇਹ ਗੁਰਜੀਤ ਸਿੰਘ ਜੀ ਤੁਹਾਡੀ ਪੇਂਟਿੰਗ ਬਣਾਉਣੀ ਹੋਵੇ ਪੇਪਰ ਦੇ ਉੱਤੇ ਜਾਂ ਕਿਸੇ ਦੀ ਵੀ ਬਣਾਈ, ਉਹ ਡੋਟ ਦੇ ਨਾਲ ਜਿਹੜੀ ਬਣਦੀਆਂ ਨੇ, ਕਹਿੰਦੇ ਵੀ ਅਸੀਂ ਅਕਸਰ ਦੇਖਦੇ ਹਾਂ ਵੀ ਕਈ ਡੋਟ ਬਣਾ ਕੇ ਪੈਨ ਜਾਂ ਪੈਨਸਿਲ ਨਾਲ ਡੋਟ ਡੋਟ ਮਾਰ ਕੇ ਪੇਂਟਿੰਗ ਬਣਾਉਂਦੇ ਨੇ, ਉਹਦੇ ਉੱਤੇ ਕਿੰਨਾ ਕੁ ਟਾਈਮ ਲੱਗ ਜਾਂਦਾ? ਹਾਂ ਮੇਰਾ ਖਿਆਲ ਹੈ ਵੀ ਉਸ ਦੇ ਉੱਤੇ ਜੇ ਵਧੀਆ ਢੰਗ ਨਾਲ ਕੰਮ ਕਰਨਾ ਤਾਂ 15-16 ਘੰਟੇ ਤਾਂ ਲੱਗਣਗੇ ਸੀ ਲਗਾਤਾਰ ਇੱਕ ਹਫ਼ਤੇ ਚ ਕਨਵਰਟ ਕਰ ਲਈਏ, ਦੋ ਹਫ਼ਤਿਆਂ ਚ ਕਨਵਰਟ ਕਰ ਲਈਏ, ਪੰਜ ਦਿਨਾਂ ਚ ਕਨਵਰਟ ਕਰ ਲਈਏ, ਮਤਲਬ ਐਵਰੇਜ ਮੇਰੇ ਹਿਸਾਬ ਨਾਲ 14-15 ਘੰਟੇ ਲੱਗ ਜਾਂਦੇ ਜੀ ਇਸ ਕੰਮ ਤੇ। ਤੇ ਸਰ ਕਹਿੰਦੇ ਨੇ ਇੱਕ ਪੇਂਟਿੰਗ ਜਿਵੇਂ ਆਪਾਂ ਕਿਸੇ ਵੀ ਗੁਰੂ ਸਾਹਿਬਾਨ ਦੀ ਪੇਂਟਿੰਗ ਬਣਾਉਂਦੇ ਹਾਂ ਹਨਾ, ਜਾਂ ਕੋਈ ਨੇਚਰ ਦੀ ਪੇਂਟਿੰਗ ਬਣਾਉਂਦੇ ਹਾਂ, ਉਹ ਇਹਨਾਂ ਪੇਂਟਿੰਗਾਂ ਦੇ ਵਿੱਚ ਤੁਹਾਨੂੰ ਕਿਹੜੀ ਪੇਂਟਿੰਗ ਬਣਾਉਣੀ ਔਖੀ ਲੱਗਦੀ ਹੈ? ਕਿਉਂਕਿ ਹਰ ਇੱਕ ਪੇਂਟਿੰਗ ਦਾ ਆਪਣਾ ਰੰਗ ਰੂਪ ਹੁੰਦਾ, ਆਪਣਾ ਟਾਈਮ ਹੁੰਦਾ, ਪਰ ਉਸ ਪੇਂਟਿੰਗ ਦੇ ਵਿੱਚ ਜਦੋਂ ਤੁਸੀਂ ਆਰਟਿਸਟ ਜਿੰਨੇ ਵੀ ਹੁੰਦੇ ਹੋ, ਉਸ ਦੇ ਪਰਛਾਵੇਂ ਨੂੰ ਕਿੰਨਾ ਦਿਖਾਉਣਾ ਚਾਹੀਦਾ, ਕਿੱਥੇ ਤੱਕ ਦਿਖਾਉਣਾ ਚਾਹੀਦਾ, ਇਹ ਫਿਰ ਤੁਸੀਂ ਉਸ ਦੇ ਉੱਤੇ ਕਿੰਨਾ ਕੁ ਵਿਚਾਰ ਜਾਂ ਕਿੰਨਾ ਕੁ ਮਾਇੰਡ ਤੁਹਾਡਾ ਲਗਾਉਣਾ ਪੈਂਦਾ, ਜਾਂ ਉਸ ਦੇ ਉੱਤੇ ਕਿੰਨਾ ਕੁ ਸਮਾਂ ਤੁਹਾਨੂੰ ਲੱਗਦਾ? ਦੇਖੋ ਨੇਚਰ ਦੀ ਪੇਂਟਿੰਗ ਜਿਹੜੀ ਹੁੰਦੀ ਆ ਉਹ ਤੁਸੀਂ ਨੇਚਰ ਦੀ ਨਕਲ ਕਰਦੇ ਹੋ। ਹਾਂਜੀ। ਉਹਦੇ ਚ ਜਿਹੜਾ ਤੁਸੀਂ ਪਰਛਾਵੇਂ ਦੀ ਗੱਲ ਕਰ ਰਹੇ ਹੋ ਉਹ ਤਾਂ ਸਮੇਂ ਦੇ ਆਧਾਰ ਤੇ ਹੁੰਦਾ ਵੀ ਤੁਸੀਂ ਕਿਸ ਵਕਤ ਦਾ ਸਮਾਂ ਲੈ ਰਹੇ ਹੋਗੇ ਉਸ ਪੇਂਟਿੰਗ ਦੇ ਵਿੱਚ, ਸੁਬਹਾ ਦਾ ਲੈ ਰਹੇ ਹੋ, ਸ਼ਾਮ ਦਾ ਲੈ ਰਹੇ ਹੋ, ਦੁਪਹਿਰ ਦਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਜੇ ਸਵੇਰ ਤੋਂ ਅਸੀਂ ਸਵੇਰ ਦਾ ਸੀਨ ਬਣਾ ਰਹੇ ਹਾਂ ਤਾਂ ਲੰਮੇ ਪਰਛਾਵੇਂ ਨਾਲ ਬਣੇਗਾ, ਜੇ ਅਸੀਂ ਦੁਪਹਿਰ ਦਾ ਸੀਨ ਲੈ ਰਹੇ ਕਿਉਂਕਿ ਸੂਰਜ ਸਾਡੇ ਸਿਰ ਦੇ ਉੱਪਰ ਆ ਜਾਏਗਾ ਤਾਂ ਉਹ ਪਰਛਾਵੇਂ ਬਹੁਤ ਛੋਟੇ ਰਹਿ ਜਾਣਗੇ, ਸਾਡੇ ਪੈਰਾਂ ਤੱਕ ਹੀ ਸੀਮਿਤ ਹੋ ਜਾਣਗੇ। ਠੀਕ ਹੈ ਜੀ। ਸੋ ਇਹ ਲੈਂਡਸਕੇਪ ਦੇ ਵਿੱਚ ਖਾਸ ਤੌਰ ਤੇ ਸਾਨੂੰ ਟਾਈਮਿੰਗ ਦੀ, ਕਲਰ ਸਕੀਮ ਦੀ, ਡੈਪਥ ਦੀ ਧਿਆਨ ਰੱਖਣਾ ਹੁੰਦਾ ਹੈਗਾ। ਪੋਰਟਰੇਟ ਤੇ ਇਹ ਵੀ ਪੋਰਟਰੇਟ ਜਾਂ ਅਸੀਂ ਬਣਾਉਂਦੇ ਹਾਂ ਜਾਂ ਅਸੀਂ ਕੋਈ ਹੋਰ ਪੇਂਟਿੰਗ ਬਣਾਉਂਦੇ ਹਾਂ ਉਸ ਹਿਸਾਬ ਨਾਲ ਜਿਹੋ ਜਿਹੇ ਉਹਦੇ ਰੰਗ ਰੂਪ ਹੈ, ਜਿਹੋ ਜਿਹਾ ਉਹਦਾ ਮੂਡ ਹੈ ਬੰਦੇ ਦਾ, ਇਹੋ ਜਿਹਾ ਉਹਦਾ ਉਹੋ ਜਿਹੀ ਬੈਕਗਰਾਉਂਡ ਵਗੈਰਾ ਰੰਗਾਂ ਨੂੰ ਲੈ ਕੇ ਅਸੀਂ ਬਣਾ ਲੈਂਦੇ ਹੈਗੇ। ਸੋ ਮੈਨੂੰ ਲੱਗਦਾ ਵੀ ਇਹ ਸਾਰੀਆਂ ਵਿਧਾਵਾਂ ਕੋਈ ਬਾਹਲੇ ਹਰ ਬੰਦਾ ਜਿਹੇ, ਬਾਕੀ ਅਲੱਗ ਅਲੱਗ ਤਰ੍ਹਾਂ ਦੇ ਲੋਕ ਵੀ ਨੇ, ਬਹੁਤ ਸਾਰੇ ਸਾਡੇ ਵਧੀਆ ਸਿਸਟਮ ਵਾਲੇ ਵੱਡੇ ਆਰਟਿਸਟ ਨੇ ਜਿਹੜੇ ਇੰਟਰਨੈਸ਼ਨਲ ਪੱਧਰ ਦੇ, ਉਹ ਇਕੱਲੇ ਲੈਂਡਸਕੇਪ ਹੀ ਕਰਦੇ ਰਹੇ ਆ। ਸੋ ਬਹੁਤ ਸਾਰੇ ਲੋਕ ਪੋਰਟਰੇਟ ਹੀ ਕਰਦੇ ਨੇ, ਬਹੁਤ ਸਾਰੇ ਅੱਡ ਅੱਡ ਵਿਧਾਵਾਂ ਤੇ ਵੀ ਕੰਮ ਕਰ ਰਹੇ ਨੇ, ਕੋਈ ਅਬਸਟ੍ਰੈਕਟ ਤੇ ਕਰ ਰਿਹਾ ਹੈ, ਕੋਈ ਮਾਡਰਨ ਕਰ ਰਿਹਾ, ਕੋਈ ਕਿਸ ਤਰ੍ਹਾਂ ਦਾ ਕਰ ਰਿਹਾ ਹੈ, ਇਸ ਤਰ੍ਹਾਂ ਕਰਕੇ ਵਿਧਾਵਾਂ ਤੇ ਅੱਡ ਅੱਡ ਵੀ ਕੰਮ ਕਰ ਰਹੇ ਨੇ ਲੋਕ। ਤੇ ਬਿਲਕੁਲ ਜੀ, ਮੈਂ ਇੱਥੇ ਰੇਡੀਓ ਚੈਨਲ ਪਰਦੇਸੀ ਦੇ ਸਾਰੇ ਸਰੋਤਿਆਂ ਨੂੰ ਦੱਸਦਾ ਜੀ ਕਿ ਅਮਰਜੀਤ ਸਿੰਘ ਜੀ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਵੀ ਮਿਲਿਆ ਹੋਇਆ। ਇਹ ਅਵਾਰਡ ਭਾਈ ਰੂਪਾ ਫਾਊਂਡੇਸ਼ਨ USA ਵੱਲੋਂ ਦਿੱਤਾ ਗਿਆ, ਤੇ ਇਹਨਾਂ ਨੂੰ ਪੰਜਾਬ ਗੌਰਮੈਂਟ ਵੱਲੋਂ ਸਟੇਟ ਅਵਾਰਡ ਵੀ ਮਿਲਿਆ ਹੋਇਆ। ਇਹ ਸਨ 2000 ਦੇ ਵਿੱਚ ਮਿਲਦਾ। ਤੇ ਜਦੋਂ ਸਰ ਹੋਰ ਕਈ ਸਾਹਿਤਕ ਜਾਂ ਹੋਰ ਕਈ ਵੱਡੇ ਵੱਡੇ ਅਵਾਰਡ ਜਿਹੜੇ ਨੇ ਉਹ ਇਹਨਾਂ ਦੇ ਨਾਲ ਹਿੱਸੇ ਆਏ ਨੇ, ਤੇ ਸਰ ਜਦੋਂ ਤੁਹਾਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ USA ਵੱਲੋਂ ਤੇ ਜਾਂ ਫਿਰ ਸਟੇਟ ਅਵਾਰਡ ਮਿਲਿਆ, ਉਸ ਵਕਤ ਸਰ ਕਿੰਨਾ ਕੁ ਖੁਸ਼ੀ ਮਹਿਸੂਸ ਹੋਈ? ਹਾਂ ਦੇਖੋ, ਕੋਈ ਵੀ ਚੀਜ਼ ਸਾਨੂੰ ਪ੍ਰਾਪਤ ਹੁੰਦੀ ਹੈ, ਖੁਸ਼ੀ ਤਾਂ ਉਹਦੀ ਹੁੰਦੀ ਹੀ ਹੈ, ਖੁਸ਼ੀ ਤਾਂ ਹੋਣੀ ਇੱਕ ਸੁਭਾਵਿਕ ਹੀ ਗੱਲ ਹੈ, ਪਰ ਉਹਦੇ ਨਾਲ ਨਾ ਖੁਸ਼ੀ ਦੇ ਨਾਲ ਨਾ ਕਈ ਵਾਰੀ ਅਹਿਸਾਸ ਬਹੁਤ ਹੋ ਜਾਂਦਾ ਵੀ ਹੁਣ ਸਾਡੀ ਜ਼ਿੰਮੇਵਾਰੀ ਵੱਧ ਗਈ ਹੈ। ਠੀਕ ਹੈ ਜੀ। ਜਦੋਂ ਤੁਸੀਂ ਵੱਡੇ ਹੁੰਦੇ ਹੋ ਘਰ ਦੇ ਵਿੱਚ, ਮੰਨ ਲਓ ਜਾਂ ਤੁਸੀਂ ਕਲਾ ਦੇ ਵਿੱਚ ਜਾਂ ਘਰ ਦੇ ਵਿੱਚ ਜਾਂ ਹੋਰ ਕਿਸੇ ਵੀ ਖੇਤਰ ਚ ਵੱਡੇ ਹੁੰਦੇ ਹੋ ਨਾ, ਨਾਲ ਨਾਲ ਤੁਹਾਡੀ ਜ਼ਿੰਮੇਵਾਰੀ ਵੀ ਵੱਧਦੀ ਰਹਿਣੀ ਹੈ। ਬਿਲਕੁਲ ਜੀ। ਇਹ ਜੀ ਤੁਹਾਡੀ ਖੁਸ਼ੀ ਵੱਧਦੀ, ਨਾਲ ਨਾਲ ਜ਼ਿੰਮੇਵਾਰੀ ਵੀ ਤੁਹਾਡੇ ਵੱਧਦੀਆਂ ਨੇ, ਤੁਹਾਨੂੰ ਜੇ ਫੋਲੋ ਕਰਨ ਵਾਲੇ ਲੋਕ ਹੁੰਦੇ ਤੁਹਾਨੂੰ ਫਿਰ ਧਿਆਨ ਵੀ ਰੱਖਣਾ ਪੈਂਦਾ ਵੀ ਤੁਸੀਂ ਆ ਕੇ ਉਹਨਾਂ ਨਾਲ ਕਿਵੇਂ ਵਿਚਰਨਾ, ਉਹਨਾਂ ਦਾ ਧਿਆਨ ਰੱਖਣਾ, ਕਿਵੇਂ ਕਰਨਾ, ਕਿਉਂਕਿ ਉਹ ਤੁਹਾਨੂੰ ਫੋਲੋ ਕਰ ਰਹੇ ਹੁੰਦੇ ਹੈਗੇ। ਠੀਕ ਹੈ ਜੀ। ਸੋ ਤੁਸੀਂ ਹੁਣ ਜਿਸ ਤਰ੍ਹਾਂ ਮੈਂ ਮੰਨ ਲਓ ਮੈਂ ਕੰਮ ਕਰਦਾ, ਮੇਰੇ ਕੋਲ ਬੱਚੇ ਸਿੱਖਣ ਵਾਲੇ ਆਉਂਦੇ ਨੇ ਜਾਂ ਹੋਰ ਨੇ, ਉਹ ਮੈਨੂੰ ਫੋਲੋ ਕਰਦੇ ਨੇ, ਜਿਸ ਤਰ੍ਹਾਂ ਮੈਂ ਕਰੂੰਗਾ ਤਾਂ ਉਹ ਮੈਨੂੰ ਫੋਲੋ ਕਰਨਗੇ ਨਾ, ਜੋ ਮੈਂ ਕਰੂੰਗਾ ਉਹ ਸਿੱਖਣਗੇ ਉਸ ਤਰ੍ਹਾਂ ਨਾਲ, ਤਾਂ ਮੈਂ ਉਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਹੁੰਦਾ। ਜਦੋਂ ਇਨਾਮ ਸਨਮਾਨ ਮਿਲਦੇ ਨੇ ਠੀਕ ਹੈ, ਖੁਸ਼ੀ ਦੀ ਗੱਲ ਹੁੰਦੀ ਹੈ, ਚੰਗੀ ਗੱਲ ਹੈ, ਕਿਉਂਕਿ ਹਰ ਕਲਾਕਾਰ ਨੂੰ ਹਰ ਫੀਲਡ ਦੇ ਲੋਕਾਂ ਨੂੰ ਮਤਲਬ ਇਹ ਉਤਸ਼ਾਹਿਤ ਕਰਨਾ ਬਣਦਾ ਹੈਗਾ, ਕਰਨਾ ਵੀ ਚਾਹੀਦਾ ਹੈਗਾ,
ਤੇ ਪਰ ਇਹਨਾਂ ਨਾਲ ਥੋੜੇ ਜਿੰਮੇਵਾਰੀ ਵੀ ਵੱਧਦੀਆਂ ਨੇ। ਠੀਕ ਹੈ। ਸੋ ਮੈਨੂੰ ਲੱਗਦਾ ਵੀ ਜਦੋਂ ਮੈਨੂੰ ਕੋਈ ਇਸ ਤਰ੍ਹਾਂ ਦਾ ਨਾਮ ਸਨਮਾਨ ਮਿਲਦਾ ਤਾਂ ਮੇਰੀ ਮੈਨੂੰ ਜਿੰਮੇਵਾਰੀ ਦਾ ਅਹਿਸਾਸ ਹੋਣ ਲੱਗ ਜਾਂਦਾ ਹੋਰ ਜ਼ਿਆਦਾ। ਸੋ ਮੈਨੂੰ ਇਹ ਇੱਕ ਵੱਡੀ ਗੱਲ ਕਦੇ ਕਦੇ ਲੱਗਦੀ ਸੀ ਜਦੋਂ ਮੈਂ ਕੋਈ ਐਗਜੀਬਿਸ਼ਨ ਲਾਉਣਾ ਜਾਂ ਮੈਂ ਹੋਰ ਕਿਤੇ ਵਰਕਸ਼ਾਪ ਕਰਦਾ ਜਿਹੜੇ ਮੈਨੂੰ ਸਾਡੇ ਪ੍ਰਸ਼ੰਸਕਾਂ ਵੱਲੋਂ ਜਾਂ ਸਾਡੇ ਆਲੋਚਕਾਂ ਵੱਲੋਂ ਖਾਸ ਤੌਰ ਤੇ ਜਿਹੜੇ ਮੈਨੂੰ ਕਮੈਂਟਸ ਮਿਲਦੇ ਨੇ ਉਹ ਮੈਨੂੰ ਲੱਗਦਾ ਵੀ ਮੇਰੇ ਜ਼ਿਆਦਾ ਪ੍ਰਾਪਤੀ ਉਹ ਹੁੰਦੀ ਹੈਗੀ। ਉਹ ਮੇਰਾ ਵੱਡਾ ਸਨਮਾਨ ਹੁੰਦਾ ਇੱਕ ਤਰ੍ਹਾਂ ਨਾਲ, ਕਿਉਂਕਿ ਤੁਹਾਡੇ ਆਲੋਚਕ ਬਹੁਤ ਘੱਟ ਹੁੰਦੇ ਨੇ। ਹਾਂਜੀ। ਬਹੁਤ ਸਾਰੇ ਲੋਕ ਤੁਹਾਨੂੰ ਨਾ ਉਹ ਗੱਲ ਕਹਿਣ ਤੋਂ ਹਿਚਕਦੇ ਰਹਿੰਦੇ ਨੇ ਜਾਂ ਤੁਹਾਨੂੰ ਦੱਸਦੇ ਨੀਗੇ, ਕਿਉਂਕਿ ਬਿਨਾਂ ਦੱਸੇ ਤੁਹਾਨੂੰ ਬਹੁਤ ਸਾਰੇ ਕਈ ਗੱਲਾਂ ਗਲਤੀਆਂ ਤੁਸੀਂ ਇਸੇ ਜ਼ਿੰਦਗੀ ਚ ਕਰਦੇ ਰਹਿਣਾ, ਤੁਹਾਨੂੰ ਬਿਨਾਂ ਦੱਸੇ ਪਤਾ ਵੀ ਨੀ ਲੱਗਦੀਆਂ। ਬਿਲਕੁਲ ਜੀ। ਸੋ ਮੈਂ ਸਮਝਦਾ ਵੀ ਮੇਰੇ ਉਹ ਜਿਹੜੇ ਦਰਸ਼ਕ ਹੈ, ਮੇਰੇ ਉਹ ਪ੍ਰਸ਼ੰਸਕ ਹੈ ਜਾਂ ਮੇਰੇ ਆਲੋਚਕ ਹੈ, ਉਹ ਮੇਰੇ ਵੱਡੇ ਸਨਮਾਨ ਨੇ। ਉਹ ਮੈਨੂੰ ਖੁਸ਼ੀ ਹੁੰਦੀ ਹੈ ਉਹਨਾਂ ਨਾਲ ਮਿਲ ਕੇ, ਉਹਨਾਂ ਨਾਲ ਗੱਲਬਾਤ ਕਰਕੇ। ਸੋ ਇਸ ਤਰ੍ਹਾਂ ਕਰਕੇ ਇਨਾਮਾਂ ਸਨਮਾਨਾਂ ਨਾਲ ਜਿੱਥੇ ਖੁਸ਼ੀ ਮਿਲਦੀ ਉੱਥੇ ਜ਼ਿੰਮੇਵਾਰੀ ਵੀ ਮਿਲਦੀ ਹੈ ਨਾਲ। ਬਿਲਕੁਲ ਸਰ, ਮੇਰਾ ਸਵਾਲ ਇਸੇ ਨਾਲ ਹੀ ਜੁੜਿਆ ਜੀ ਵੀ ਜਦੋਂ ਤੁਸੀਂ ਕੋਈ ਵੀ ਵਰਕਸ਼ਾਪ ਜਾਂ ਫਿਰ ਕੋਈ ਵੀ ਕਲਾ ਪੇਂਟਿੰਗ ਦੀ ਐਗਜੀਬਿਸ਼ਨ ਲਗਾਉਂਦੇ ਹੋ, ਫਿਰ ਉੱਥੇ ਲੋਕਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਰਹਿੰਦਾ, ਪ੍ਰਸ਼ਾਸਨ ਉੱਥੇ ਕਿਸ ਤਰ੍ਹਾਂ ਦੀ ਮਦਦ ਕਰਦਾ, ਤੇ ਆਲੋਚਕਾਂ ਬਾਰੇ ਤਾਂ ਤੁਸੀਂ ਸਰ ਉਸ ਤੋਂ ਪਹਿਲਾਂ ਦੱਸ ਹੀ ਦਿੱਤਾ ਜੀ। ਦੇਖੋ, ਜਦੋਂ ਅਸੀਂ ਕੋਈ ਸਮੂਹਿਕ ਰੂਪ ਚ ਕੰਮ ਕਰਦੇ ਸੋਸਾਇਟੀ ਵੱਲੋਂ, ਸਾਨੂੰ ਉਦੋਂ ਮੌਕੇ ਦੇ ਡਿਪਟੀ ਕਮਿਸ਼ਨਰ ਜਾਂ ਹੋਰ ਜਿਹੜੇ ਅਫਸਰ ਹੁੰਦੇ ਆਉਂਦੇ ਨੇ, ਡੈਗਦੇ ਨੇ, ਮਿਲਦੇ ਨੇ, ਸਾਨੂੰ ਉਤਸ਼ਾਹਿਤ ਵੀ ਕਰਦੇ ਨੇ, ਤੇ ਮੰਤਰੀ MLA ਵੀ ਆ ਜਾਂਦੇ ਨੇ, ਉਹ ਵੀ ਉਤਸ਼ਾਹਿਤ ਕਰਦੇ ਨੇ। ਐਂ ਤਾਂ ਗੱਲਾਂ ਨਾਲ ਤਾਂ ਸਾਰਾ ਹੀ ਉਤਸ਼ਾਹਿਤ ਕਰਦੇ, ਪਰ ਜਿਹੜੀ ਮੇਰੀ ਵੱਡੀ ਇੱਛਾ ਹੈਗੀ ਉਹ ਹਲੇ ਤੱਕ ਨਹੀਂ ਪੂਰੀ ਹੋਈ, ਜਿਹੜੀ ਮੈਂ ਇੱਕ ਚਾਹੁੰਦਾ ਵੀ ਇੱਕ ਵੱਡਾ ਕਲਾ ਭਵਨ ਬਣੇ। ਠੀਕ ਹੈ ਜੀ। ਜਿੰਨਾ ਚਿਰ ਮੇਰੀ ਉਹ ਇੱਛਾ ਪੂਰੀ ਨਹੀਂ ਹੁੰਦੀ, ਮੈਂ ਸਮਝਦਾ ਉਹ ਸਾਰਾ ਕੁਛ ਉਹਨਾਂ ਮਿਹਨਤ ਹਲੇ ਅਸੀਂ ਉਸ ਗੱਲ ਚ ਸੰਪੂਰਨ ਨਹੀਂ ਹੋਏ, ਜਾਂ ਅਸੀਂ ਆਪਦੀ ਗੱਲ ਸਹੀ ਢੰਗ ਨਾਲ ਰੱਖ ਨਹੀਂ ਸਕੇ, ਜਾਂ ਸਾਨੂੰ ਰੱਖਣੀ ਨਹੀਂ ਆਈ, ਜਾਂ ਸਾਡੇ ਚ ਕਿਤੇ ਕਮੀ ਆ ਉਹ। ਕਿਉਂਕਿ ਮੈਂ ਚਾਹੁੰਦਾ ਵੀ ਘੱਟੋ ਘੱਟ ਬਠਿੰਡੇ ਵਿੱਚ ਇਹ ਕਲਾ ਭਵਨ ਬਣੇ ਤਾਂ ਕਿ ਸਾਰਾ ਆਉਣ ਵਾਲਾ ਲੋਕ ਇਸ ਨੂੰ ਦੇਖਣ, ਇੰਜੋਏ ਕਰਨ, ਕੋਈ ਇੱਕ ਘੰਟਾ ਰਹੇ, ਕੋਈ ਦੋ ਘੰਟੇ ਰਹੇ, ਕੋਈ ਚਾਰ ਘੰਟੇ ਰਹੇ, ਉਹਨੂੰ ਮਨ ਦਾ ਸਕੂਨ ਮਿਲੇ। ਕਿਉਂਕਿ ਤੁਸੀਂ ਜਦੋਂ ਵੀ ਕੋਈ ਕਲਾ ਕਿਸੇ ਕੌਮਲ ਕਲਾ ਨਾਲ ਜੁੜਦੇ ਹੋ ਤਾਂ ਤੁਸੀਂ ਸਾਰੇ ਦੁਨਿਆਵੀ ਗੱਲਾਂ ਭੁੱਲ ਜਾਂਦੇ ਹੋ। ਜਿਸ ਤਰ੍ਹਾਂ ਤੁਹਾਨੂੰ ਸੌਂ ਕੇ ਰੋਜ਼ ਨੀਂਦ ਚ ਆਨੰਦ ਆਉਂਦਾ ਹੈਗਾ, ਤੁਹਾਡੀ ਥਕਾਨ ਉਤਰਦੀ ਹੈ, ਤੁਹਾਨੂੰ ਨਵੀਂ ਐਨਰਜੀ ਮਿਲਦੀ ਹੈ, ਇਸ ਤਰ੍ਹਾਂ ਹੀ ਕਲਾ ਹੈਗੀ। ਕਲਾ ਤੋਂ ਵੀ ਤੁਹਾਨੂੰ ਹਮੇਸ਼ਾ ਨਵੀਂ ਐਨਰਜੀ ਮਿਲੇਗੀ। ਮੈਂ ਚਾਹੁੰਦਾ ਵੀ ਜਿੰਨਾ ਚਿਰ ਕਲਾ ਭਵਨ ਨਹੀਂ ਬਣਦਾ ਸਾਡਾ ਕੋਈ, ਉਨਾ ਚਿਰ ਅਸੀਂ ਹਾਲੇ ਅਧੂਰੇ ਹਾਂ ਇਸ ਗੱਲ ਤੇ। ਤੇ ਸਰ, ਜਿਵੇਂ ਤੁਸੀਂ ਅਧੂਰੇ ਦੀ ਗੱਲ ਕੀਤੀ, ਉੱਥੇ ਇੱਕ ਗੱਲ ਹੋਰ ਜ਼ਿਹਨ ਦੇ ਵਿੱਚ ਆਉਂਦੀ ਹੈ ਵੀ ਪੇਂਟਿੰਗਾਂ ਤੁਸੀਂ ਕਈ ਬਣਾਈਆਂ ਹੋਣਗੀਆਂ, ਬਹੁਤ ਕੁਛ ਬਣਾਇਆ, ਕੋਈ ਐਸੀ ਤਮੰਨਾ ਜਿਹੜੀ ਤੁਸੀਂ ਇੱਕ ਪੇਂਟਿੰਗ ਬਣਾਉਣਾ ਚਾਹੁੰਦੇ ਹੋ ਜਾਂ ਤੁਹਾਡੇ ਮਾਇੰਡ ਦੇ ਵਿੱਚ ਹੋਵੇ ਵੀ ਮੈਂ ਇਸ ਸੰਸਥਾ ਦੇ ਵਿੱਚ ਜਾ ਕੇ, ਇਸ ਥਾਂ ਦੇ ਉੱਤੇ ਜਾ ਕੇ ਕੰਮ ਕਰਾਂ ਤਾਂ ਜੋ ਮੇਰਾ ਵੀ ਇੱਕ ਉੱਥੇ ਵੱਖਰੀ ਪਹਿਚਾਣ ਹੋਵੇ। ਮੰਨ ਲਓ ਜੇਕਰ ਉਦਾਹਰਣ ਵਜੋਂ ਮੈਂ ਕਹਾਂ ਵੀ ਜਿਵੇਂ ਦਰਬਾਰ ਸਾਹਿਬ ਹੋ ਗਿਆ ਜਾਂ ਕੋਈ ਹੋਰ ਕਈ ਸੰਸਥਾਵਾਂ ਹੋ ਗਈਆਂ ਜਾਂ ਕੋਈ ਐਸੀ ਵੱਡੀਆਂ ਸੰਸਥਾਵਾਂ ਨੇ ਕਈ ਹਿੰਦੁਸਤਾਨ ਦੇ ਵਿੱਚ ਜਾਂ ਕਿਤੇ ਵੀ, ਉਹ ਤੁਹਾਡੀ ਇੱਛਾ ਕਿੱਥੇ ਦੀ ਹੈ? ਦੇਖੋ, ਮੇਰੀ ਇਸ ਤਰ੍ਹਾਂ ਦੀ ਇੱਛਾ, ਮੇਰੀ ਹੋਰ ਤਰ੍ਹਾਂ ਦੀ ਇੱਛਾ ਹੈ, ਥੋੜੀ ਜਿਹੀ ਵੱਖਰੀ ਇੱਛਾ ਹੈਗੀ। ਦੇਖੋ, ਮੈਂ ਪਹਿਲਾਂ ਕਲਚਰ ਦੇ ਉੱਤੇ ਕੰਮ ਕੀਤਾ। ਠੀਕ ਹੈ ਜੀ। ਲੋਕਾਂ ਨੇ ਮੈਨੂੰ ਚਲੋ ਬਹੁਤ ਵਧੀਆ ਕੀਤਾ, ਫਿਰ ਮੈਂ ਨਾ ਸਾਹਿਤ ਤੇ ਕੰਮ ਕੀਤਾ। ਅੱਛਾ ਜੀ। ਸਾਹਿਤ ਦੇ ਵਿੱਚ ਮੈਂ ਜਦੋਂ ਕੰਮ ਕੀਤਾ ਤਾਂ ਉਹ ਮੈਨੂੰ ਬਹੁਤ ਸਾਰੇ ਸਾਹਿਤਕਾਰਾਂ, ਵੱਡੇ ਸਾਹਿਤਕਾਰਾਂ ਦਾ ਮਤਲਬ ਰਿਕਾਰਡ ਮਿਲਿਆ। ਉਹਨਾਂ ਨੇ ਮੇਰੇ ਬਹੁਤ ਅੱਛੇ ਕਮੈਂਟਸ ਦਿੱਤੇ ਮੈਨੂੰ, ਪ੍ਰੋਫੈਸਰ ਦਿਆਲ ਸਿੰਘ ਤੋਂ ਲੈ ਕੇ, ਪਾਤਰ ਸਾਹਿਬ ਤੋਂ ਲੈ ਕੇ, ਸੰਤੋਖ ਸਿੰਘ ਧੀਰ ਤੋਂ ਲੈ ਕੇ, ਡਾਕਟਰ ਜਗਤਾਰ ਤੋਂ ਲੈ ਕੇ, ਬਹੁਤ ਸਾਰੇ ਲੋਕਾਂ ਨੇ ਮੈਨੂੰ ਵਧੀਆ ਵਧੀਆ ਕਮੈਂਟਸ ਦਿੱਤੇ ਔਰ ਉਹਨਾਂ ਨੇ ਮੇਰੀ ਐਗਜੀਬਿਸ਼ਨਾਂ ਦੇਖੀਆਂ, ਮੇਰੇ ਸਕੈਚਿਸ ਦੇਖੇ। ਫਿਰ ਮੈਂ ਉਸ ਤੋਂ ਬਾਅਦ ਗੁਰਬਾਣੀ ਦੇ ਕੰਮ ਸ਼ੁਰੂ ਕੀਤਾ। ਗੁਰਬਾਣੀ ਦੇ ਵੀ ਮੈਨੂੰ ਬਹੁਤ ਸਾਰੇ ਵਿਦਵਾਨਾਂ ਨੇ ਖੈਰ ਵਧੀਆ ਕਮੈਂਟ ਦਿੱਤੇ, ਬਹੁਤ ਦੇਖ ਕੇ ਉਹਨਾਂ ਨੇ ਮੈਨੂੰ, ਚਲੋ ਜੇ ਘੂਕੂ ਨਾ ਮੈਨੂੰ ਉਹ ਵੀ ਦੱਸਿਆ ਕੁਛ ਲੋਕਾਂ ਨੇ, ਮੈਨੂੰ ਵਧੀਆ ਲੱਗਿਆ। ਹੁਣ ਮੈਂ ਉਸ ਤੋਂ ਬਾਅਦ ਗੁਰਬਾਣੀ ਦੇ ਨਾਮ ਹੁਣ ਮੈਂ ਜਪਜੀ ਸਾਹਿਬ ਤੇ ਕੰਮ ਕਰ ਰਿਹਾ। ਅੱਛਾ ਜੀ। ਮੈਂ ਜਪਜੀ ਸਾਹਿਬ ਤੇ 50 ਪੇਂਟਿੰਗਾਂ ਬਣਾਉਣਾ ਚਾਹੁੰਦਾ ਘੱਟੋ ਘੱਟ, ਜਾਂ 100 ਮੇਰੀ ਇੱਛਾ, 100 ਬਣਨੀ ਤਾਂ 50 ਤਾਂ ਜ਼ਰੂਰ ਬਣੀ ਜਾਣ। ਮੈਂ ਕੁਛ 10-15 ਬਣਾ ਵੀ ਲਈਆਂ ਉਹਦੇ ਵਿੱਚੋਂ, ਤੇ ਮੇਰਾ ਇਸ ਤਰ੍ਹਾਂ ਦਾ ਕੋਈ ਹਲੇ ਇਰਾਦਾ ਨਹੀਂ ਹੈ ਵੀ ਮੈਂ ਕੋਈ ਇੰਟਰਨੈਸ਼ਨਲ ਪੱਧਰ ਜਾਂ ਕੋਈ ਐਗਜੀਬਿਸ਼ਨ ਲਾਵਾਂ ਜਾਂ ਕੋਈ ਹੋਰ ਕਰਾਂ। ਮੈਂ ਚਾਹੁੰਦਾ ਵੀ ਮੈਂ ਗੁਰਬਾਣੀ ਨੂੰ ਲੈ ਕੇ ਕੰਮ ਕਰਾਂ, ਬਸ ਮੇਰੀ ਇੰਨੀ ਜ਼ਰੂਰ ਇੱਛਾ ਹੈ। ਮੈਂ ਕਹਿੰਦਾ ਵੀ ਮੈਂ ਮਰਨ ਤੋਂ ਪਹਿਲਾਂ ਵੀ ਗੁਰਬਾਣੀ ਦਾ ਨਾਲ ਇਹ ਮੈਂ ਆਪਦਾ ਕੰਮ ਕਰਕੇ ਜਾਵਾਂ ਤਾਂ ਕਿ ਮੈਨੂੰ ਮੇਰੇ ਮਨ ਨੂੰ ਖੁਸ਼ੀ ਹੋਵੇ। ਤੇ ਇੱਕ ਸਰ ਹੋਰ ਸਵਾਲ ਦਿਮਾਗ ਚ ਆ ਗਿਆ ਵੀ ਜਿਹੜੀ ਤੁਸੀਂ ਪੇਂਟਿੰਗ ਬਣਾਉਂਦੇ ਹੋ ਉਹਦੇ ਵਾਸਤੇ ਜਿਹੜਾ ਕੈਨਵਸ ਹੁੰਦਾ ਜਾਂ ਫਿਰ ਆਮ ਕੈਨਵਸ ਦੇ ਵਿੱਚ ਕੀ ਫਰਕ ਹੈ, ਤੇ ਜਿਹੜੀ
ਕੋਈ ਐਸੀ ਜਿਵੇਂ ਆਪਾਂ ਪੁਰਾਣੀਆਂ ਦੇਖਦੇ ਹਾਂ ਕਈ ਪੇਂਟਿੰਗਾਂ ਰਾਜੇ ਮਹਾਰਾਜਿਆਂ ਦੀਆਂ, ਉਹ ਅੱਜ ਵੀ ਬਹੁਤ ਹੀ ਜ਼ਿਆਦਾ ਖੂਬਸੂਰਤ ਜਾਂ ਬਹੁਤ ਸ਼ਾਈਨਿੰਗ ਦੇ ਨਾਲ ਦਿਖਦੀਆਂ, ਇਹਨਾਂ ਦੇ ਵਿੱਚ ਕੀ ਫਰਕ ਹੁੰਦਾ ਜੀ? ਹਾਂ ਸਰ, ਮੈਟੀਰੀਅਲ ਦਾ ਫਰਕ ਹੁੰਦਾ, ਕਿਉਂਕਿ ਤੁਹਾਨੂੰ ਕੰਮ ਕਰਨ ਦੇ ਲਈ ਅੱਛਾ ਮੈਟੀਰੀਅਲ ਯੂਜ਼ ਕਰਨਾ ਚਾਹੀਦਾ। ਜਿਹੜੇ ਲੌਂਗ ਲਾਈਫ ਦੇ ਮਤਲਬ ਜਿਹੜੇ ਪੇਂਟਿੰਗ ਹੁੰਦੀਆਂ ਨੇ, ਉਹਨਾਂ ਦੇ ਚੰਗੇ ਕਲਰ ਯੂਜ ਕਰਨੇ ਚਾਹੀਦੇ, ਚੰਗੀ ਕੈਨਵਸ ਯੂਜ ਕਰਨੀ ਚਾਹੀਦੀ ਹੈ। ਉਸ ਤਰ੍ਹਾਂ ਦੇ ਜਿਹੜੇ ਐਕਚੁਅਲੀ ਜਿਹੜੇ ਮੈਨੂੰ ਕਦੇ ਕਦੇ ਲੱਗਦਾ ਵੀ ਜਿਹੜੇ ਸਾਡੇ ਪੁਰਾਣੇ ਲੋਕ ਸੀ ਉਹ ਬਹੁਤ ਸਿਆਣੇ ਸੀਗੇ, ਉਹਨਾਂ ਨੂੰ ਬੜਾ ਕੁਛ ਆਉਂਦਾ ਸੀਗਾ, ਬੜੀ ਚੰਗੀਆਂ ਗੱਲਾਂ ਆਉਂਦੀਆਂ ਸੀ ਉਹਨਾਂ ਨੂੰ, ਬੜੇ ਕੰਮ ਢੰਗ ਨਾਲ ਕਰਨੇ ਆਉਂਦੇ ਸੀਗੇ। ਅੱਜ ਤੋਂ 5-6 ਸਾਲ ਪਹਿਲਾਂ ਪੇਂਟਿੰਗਾਂ ਦੇਖਦੇ ਹਾਂ, ਯੂਰਪ ਦੀਆਂ ਪੇਂਟਿੰਗਾਂ ਦੇਖਦੇ ਹਾਂ, ਤਾਂ ਹੈ ਹੀ ਖੈਰ ਲਾਜਵਾਬ, ਉਹਨਾਂ ਦਾ ਹਲੇ ਮੁਕਾਬਲਾ ਅਸੀਂ ਨਹੀਂ ਕਰ ਸਕਦੇ ਕਿਤੇ ਵੀ ਜਾ ਕੇ, ਉਹ ਤਾਂ ਇੰਨੇ ਲਾਜਵਾਬ ਨੇ ਉਹਨਾਂ ਲੋਕਾਂ ਨੇ ਤਾਂ। ਤੋ ਉਹਨਾਂ ਨੇ ਵੀ ਜਿਹੜੇ ਰਾਜੇ ਮਹਾਰਾਜਿਆਂ ਨੇ ਹੋਰ ਪੇਂਟਿੰਗਾਂ ਬਣੀਆਂ ਜਾਂ ਹੋਰ ਬਣੀਆਂ, ਸਾਰੀਆਂ ਵਿਧਾਵਾਂ ਦੇ ਵਿੱਚ ਕੁਛ ਮਿਨੀਏਚਰ ਚ ਬਣੀਆਂ ਨੇ ਜਾਂ ਹੋਰ ਕਿਸੇ ਵਿਧਾ ਚ ਬਣੀਆਂ ਨੇ, ਸਾਰੀਆਂ ਬੜੀਆਂ ਕਮਾਲ ਦੇ ਨੇ, ਚਾਹੇ ਉਹ ਗੋਸ਼ ਚ ਬਣੀਆਂ ਨੇ, ਚਾਹੇ ਉਹ ਵਾਟਰ ਕਲਰ ਚ ਬਣੀਆਂ ਨੇ, ਚਾਹੇ ਕਿਤੇ ਹੋਰ ਬਣੀਆਂ ਨੇ, ਚਾਹੇ, ਕਿਉਂਕਿ ਸਾਡੇ ਪਹਿਲਾਂ ਮਿਨੀਏਚਰ ਕੰਮ ਬੜਾ ਹੁੰਦਾ ਸੀ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਚ, ਮੱਠਾਂ ਦੇ ਵਿੱਚ, ਹੋਰਾਂ ਚ, ਜਿਹੜਾ ਇਹ ਪ੍ਰਚਲਨ ਹੁਣ ਬਹੁਤ ਘੱਟ ਗਿਆ ਹੈਗਾ। ਠੀਕ ਹੈ। ਸੋ ਕੰਮ ਬੜੇ ਮਹਾਨ ਕੰਮ ਕੀਤੇ ਹੋਏ ਨੇ ਉਹਨਾਂ ਲੋਕਾਂ ਦੇ, ਵੱਡੇ ਵੱਡੇ ਲੋਕ ਨੇ ਉਹ, ਮੈਂ ਉਹਨਾਂ ਨੂੰ ਨਤਮਸਤਕ ਹਮੇਸ਼ਾ ਹੁੰਦਾ, ਮੈਨੂੰ ਖੁਸ਼ੀ ਹੁੰਦੀ ਉਹਨਾਂ ਦੇ ਕੰਮ ਦੇਖ ਕੇ, ਉਹਨਾਂ ਤੋਂ ਬਹੁਤ ਕੁਛ ਸਾਨੂੰ ਸਿੱਖਣ ਨੂੰ ਮਿਲਦਾ ਹੈਗਾ। ਜਿਹੜੀਆਂ ਮੈਟੀਰੀਅਲ ਦਾ ਜ਼ਰੂਰ ਅੰਤਰ ਆ ਜਾਂਦਾ ਇਸ ਗੱਲ ਦੇ ਵਿੱਚ। ਬਿਲਕੁਲ ਸਰ, ਇੱਕ ਮੈਸੇਜ ਆਇਆ ਜੀ ਕੁਲਜੀਤ ਸਿੰਘ ਜੀ ਵੱਲੋਂ ਹੀ, ਉਹ ਕਹਿੰਦੇ ਨੇ ਵੀ ਜਿਵੇਂ ਕੈਨੇਡਾ ਦੇ ਵਿੱਚ ਕਈ ਥਾਂ ਤੇ ਐਗਜ਼ੀਬਿਸ਼ਨ ਲੱਗਦਾ ਤਾਂ ਪੁਰਾਣੀਆਂ ਜਿਹੜੀਆਂ ਪੇਂਟਿੰਗ ਦੇਖਣ ਨੂੰ ਮਿਲਦੀਆਂ ਨੇ ਉਹਦੇ ਵਿੱਚ ਕਈ ਵਾਰ ਇਹ ਦੱਸਿਆ ਜਾਂਦਾ ਵੀ ਇਹਨਾਂ ਪੇਂਟ ਦੇ ਵਿੱਚ ਗੋਲਡ ਦੀ ਯੂਜ਼ ਵੀ ਕੀਤਾ ਗਿਆ, ਕੀ ਇਹ ਸੱਚਾਈ ਹੈਗੀ ਹੈ ਜੀ? ਕਾਹਦਾ ਜੀ? ਗੋਲਡ ਦਾ ਜੀ। ਗੋਲਡ ਦਾ? ਹਾਂਜੀ ਹਾਂ, ਗੋਲਡ ਤਾਂ ਦੇਖੋ ਜਿਹੜਾ ਗੋਲਡਨ ਕਲਰ ਹੈ ਉਹ ਬਣਦਾ ਤਾਂ ਬੇਸਿਕਲੀ ਗੋਲਡਨ ਤੋਂ ਹੀ ਹੈ। ਅੱਛਾ। ਜਿਹੜਾ ਤੁਹਾਡਾ ਸੋਨੇ ਤੋਂ ਪੀ ਕੇ ਉਹਦੇ ਵਿੱਚ ਕੁਛ ਮਤਲਬ ਹੋਰ ਮੀਡੀਅਮ ਦੇ ਮਿਕਸ ਕਰਕੇ ਬਣਦਾ ਤਾਂ ਉਹ ਗੋਲਡਨ ਤੋਂ ਹੀ ਬਣਦਾ ਸੀ, ਗੋਲਡਨ ਦਾ। ਠੀਕ ਹੈ ਜੀ। ਕਈ ਵਾਰ ਤਾਂਬੇ ਤੋਂ ਬਣਾ ਲੈਂਦੇ ਉਹ ਟਾਈਮ ਪਾਸੇ ਕਾਲਾ ਪੈ ਜਾਂਦਾ ਹੈਗਾ। ਅੱਛਾ ਜੀ, ਬਿਲਕੁਲ। ਬਾਹਰ ਐਗਜ਼ੀਬਿਸ਼ਨ ਲੱਗਦੀ ਹੈ ਤਾਂ ਕਈ ਹਾਲਾਤਾਂ ਚ ਉੱਥੇ ਦੱਸਿਆ ਜਾਂਦਾ ਵੀ ਇਸ ਪੇਂਟਿੰਗ ਇੰਨੇ ਸਾਲ ਪੁਰਾਣੀ ਤੇ ਗੋਲਡ ਦੇ ਨਾਲ ਬਣੀ ਹੈ। ਆਹ ਉਹ ਬਹੁਤ ਮਹਿੰਗਾ ਪੈਂਦਾ ਉਹ ਗੋਲਡਨ, ਵੈਸੇ ਠੀਕ ਹੈ, ਬਣਦੇ ਨੇ, ਬਿਲਕੁਲ ਬਣਦੇ ਨੇ। ਅੱਗੇ ਸਾਡੇ ਜਿਹੜੇ ਮਿਨੀਏਚਰ ਆਰਟ ਸੀਗੇ ਜਿਹੜੇ ਅਸੀਂ ਕਿਤਾਬਾਂ ਦੇ ਉੱਤੇ ਅੱਗੇ ਹੱਥ ਨਾਲ ਮੀਨਾਕਾਰੀ ਕਰਦੇ, ਉਹਨਾਂ ਵਿੱਚ ਵੀ ਗੋਲਡਨ ਯੂਜ਼ ਕੀਤਾ ਜਾਂਦਾ ਸੀਗਾ। ਅੱਛਾ ਜੀ। ਅੱਛਾ ਜੀ, ਤੇ ਸਰ ਅੱਜ ਦੇ ਜੇਕਰ ਗੱਲ ਕਰੀਏ ਵਰਤਮਾਨ ਦੇ ਵਿੱਚ ਇਸ ਪੇਂਟਿੰਗ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਾਂ ਇਸ ਕਲਾ ਨੂੰ ਕਿੱਥੇ ਕੁ ਦੇਖਦੇ ਹੋ? ਦੇਖੋ ਜਿਹੜੀ ਕ੍ਰੀਏਟਿਵਿਟੀ ਹੈ ਉਹਦਾ ਕਦੇ ਯੁੱਗ ਖਤਮ ਨਹੀਂ ਹੋਵੇਗਾ, ਉਹ ਹਮੇਸ਼ਾ ਚੱਲਦਾ ਰਹੇਗਾ, ਕਲਾ ਆਪਦੇ ਥਾਂ ਤੇ ਹਮੇਸ਼ਾ ਜਿਉਂਦੀ ਰਹੇਗੀ ਔਰ ਇਹਨੇ ਜਿਉਣਾ ਹੀ ਹੈ, ਕਿਉਂਕਿ ਪਰ ਇਹ ਥੋੜਾ ਜਿਹਾ ਇਹ ਹੈ ਵੀ ਜਿਹੜੇ ਵਧੀਆ ਕ੍ਰੀਏਟਿਵ ਲੋਕ ਹੋਣਗੇ ਉਹ ਜ਼ਿਆਦਾ ਜਿਉਣਗੇ, ਕਿਉਂਕਿ ਹੁਣ ਦਿਨੋ ਦਿਨ ਟ੍ਰੈਂਡ ਬਦਲ ਰਹੇ ਨੇ, ਢੰਗ ਬਦਲ ਰਹੇ ਨੇ, ਸਾਨੂੰ ਸਮਾਜ ਦੇ ਨਾਲ ਲੋਕਾਂ ਦੀ ਚੋਇਸ ਦੇ ਨਾਲ ਬਦਲਣਾ ਤਾਂ ਪੈਣਾ ਹੀ ਹੈ। ਸੋ ਜਿਹੜੇ ਉਸ ਸਮੇਂ ਦੇ ਨਾਲ ਬਦਲਣਗੇ ਉਹ ਸਫਲ ਰਹਿਣਗੇ, ਜਿਹੜੇ ਨਹੀਂ ਬਦਲਣਗੇ ਉਹ ਥੋੜੇ ਪਛੜ ਜਾਣਗੇ। ਸੋ ਸਾਨੂੰ ਮੈਨੂੰ ਲੱਗਦਾ ਸਮੇਂ ਦੇ ਮੁਤਾਬਕ ਜੇ ਨਵੇਂ ਨਵੇਂ ਟੈਕਨੀਕ ਆ ਰਹੀਆਂ ਨੇ, ਨਵੇਂ ਨਵੇਂ ਮਤਲਬ ਸਾਡੇ ਕੰਮ ਆ ਰਹੇ ਨੇ, ਕੁਛ ਇੰਸਟਾਲੇਸ਼ਨ ਆ ਗਈ, ਕਦੇ ਕੋਈ ਮਾਡਰਨ ਆਰਟ ਦਾ ਹੋਰ ਕੋਈ ਖਰੀਦਦਾ ਆ ਗਈ, ਤਾਂ ਬਹੁਤ ਸਾਰੇ ਇੰਟਰਨੈਸ਼ਨਲ ਐਗਜੀਬਿਸ਼ਨਾਂ ਵੀ ਦੇਖੀਆਂ ਨੇ ਦਿੱਲੀ ਚ ਆ ਕੇ, ਤੇ ਬਹੁਤ ਸਾਰਾ ਕੁਛ ਚੇਂਜ ਹੁੰਦਾ ਉੱਥੇ। ਕਈ ਵਾਰੀ ਤਾਂ ਇਹ ਵੀ ਸਾਡੇ ਸਧਾਰਨ ਲੋਕਾਂ ਨੂੰ ਸਮਝ ਵੀ ਨਹੀਂ ਆਉਂਦੀ ਹਾਂ ਵੀ ਇਹ ਹੈ ਕੀ, ਕਲਾ ਦਾ ਕਿਹੜਾ ਰੂਪ ਹੈ, ਸੋ ਸਾਨੂੰ ਬਰਦਾਸ਼ਤ ਕਰਨਾ। ਪਰ ਮਤਲਬ ਮੈਨੂੰ ਲੱਗਦਾ ਵੀ ਕਲਾ ਖਤਮ ਨਹੀਂ ਹੋਵੇਗੀ ਕਦੇ ਵੀ। ਬਿਲਕੁਲ ਜੀ, ਕਹਿੰਦੇ ਕਲਾ ਖਤਮ ਨਹੀਂ ਹੁੰਦੀ, ਤੇ ਜਿਹੜੇ ਤੁਸੀਂ ਬਦਲਾਅ ਦੀ ਗੱਲ ਕੀਤੀ ਹੈ ਜੀ, ਵਰਿੰਦਰਪਾਲ ਜੀ ਨੇ ਵੀ ਮੈਸੇਜ ਲਿਖਤਾ, ਕਹਿੰਦੇ ਵੀ ਬਦਲਾਅ ਦੀ ਗੱਲ ਹੋਈ ਸੀਗੀ ਤੇ ਅੱਜ ਬਹੁਤ ਸਾਰੇ ਆਰਟਿਸਟਾਂ ਵੱਲੋਂ ਇੱਕ ਵੱਖਰੇ ਅੰਦਾਜ਼ ਦੇ ਵਿੱਚ ਦਿੱਲੀ ਦੇ ਕਿਸਾਨੀ ਧਰਨੇ ਦੇ ਵਿੱਚ ਵੱਖ ਵੱਖ ਵਰਕਸ਼ਾਪਾਂ ਲਗਾ ਕੇ ਇੱਕ ਇਤਿਹਾਸ ਰਚਿਆ ਗਿਆ। ਅੱਛਾ, ਬੜੀ ਖੁਸ਼ੀ ਦੀ ਗੱਲ ਹੈ। ਮੈਂ ਵੀ ਕੁਛ ਕਿਸਾਨੀ ਅੰਦੋਲਨ ਦੇ, ਮੈਂ ਵੀ ਕੁਛ ਪੇਂਟਿੰਗ ਬਣਾਈਆਂ ਨੇ। ਹਾਂਜੀ, ਉਹ ਕਹਿ ਰਹੇ ਚਾਹੁੰਦੇ ਸੀਗੇ ਵੀ ਕਈ ਆਰਟਿਸਟ ਨੇ ਜਾਂ ਬੱਚੇ ਨੇ ਜਿਨ੍ਹਾਂ ਵੱਲੋਂ ਕਿਸਾਨੀ ਧਰਨੇ ਦੇ ਉੱਤੇ ਜਾ ਕੇ ਉੱਥੇ ਪੇਂਟਿੰਗਾਂ ਬਣਾ ਕੇ ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ ਤੇ ਸੋਸ਼ਲ ਮੀਡੀਆ ਦੇ ਉੱਤੇ ਉਸ ਨੂੰ ਇਸ ਕਲਾ ਨੂੰ ਹੋਰ ਉਜਾਗਰ ਕੀਤਾ ਗਿਆ। ਹਾਂ ਬਿਲਕੁਲ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ, ਇਸ ਨੂੰ ਸ਼ਾਮ ਦੀ ਰੱਖਿਆ ਜਾ ਸਕਦਾ, ਖੁਸ਼ੀ ਹੁੰਦੀ ਹੈ ਜਦੋਂ ਕੰਮ ਕਰਦੇ ਆ ਲੋਕ ਦੇਖਦੇ ਆ, ਤੋ ਵਧੀਆ ਲੱਗਦਾ, ਉਦੋਂ ਹੋਣਾ ਵੀ ਚਾਹੀਦਾ ਕਿਉਂਕਿ ਕਲਾ ਲੋਕਾਂ ਲਈ ਹੁੰਦੀ ਹੈਗੀ ਤੇ ਲੋਕਾਂ ਲਈ ਹੀ ਜਿਉਣਾ ਹੁੰਦਾ। ਬਿਲਕੁਲ ਜੀ, ਕਹਿੰਦੇ ਨੇ ਜਿਵੇਂ
ਇਨ੍ਹਾਂ ਨੇ ਗੱਲ ਕੀਤੀ ਸੀ ਕਿਸਾਨੀ ਧਰਨੇ ਦੀ। ਕਿਸਾਨੀ ਧਰਨੇ ਦੇ ਉੱਤੇ ਵਾਕਿਆ ਹੀ ਜਿਹੜੀ ਉਸ ਸਮੇਂ ਅਤਿਆਚਾਰ ਹੋਇਆ ਸੀ ਕੋ ਸਿੱਖ ਨੌਜਵਾਨ ਦੇ ਉੱਤੇ, ਫਿਰ ਉਸ ਦੀ ਜਿਹੜੀ ਪੇਂਟਿੰਗ ਜਿਹੜੀ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ, ਉਸ ਨੇ ਪੂਰੀ ਦੁਨੀਆਂ ਦੇ ਵਿੱਚ ਇੱਕ ਨਵਾਂ ਰੈਜ਼ੋਲੂਸ਼ਨ ਲਿਆਤਾ ਸੀਗਾ। ਬਿਲਕੁਲ ਬਿਲਕੁਲ ਸਹੀ ਗੱਲ ਹੈ, ਕਲਾਮਾਂ ਹੀ ਕ੍ਰਾਂਤੀ ਲਿਆਉਂਦੀਆਂ ਨੇ ਕਦੇ ਕਦੇ। ਬਿਲਕੁਲ ਸਰ। ਤੇ ਸਰ ਜਾਂਦੇ ਜਾਂਦੇ ਬੱਚਿਆਂ ਵਾਸਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਤੇ ਜੇਕਰ ਤੁਸੀਂ ਆਪਣਾ ਮੋਬਾਈਲ ਨੰਬਰ ਵੀ ਸਰੋਤਿਆਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਤਾਂ ਉਹ ਵੀ ਦੱਸਿਓ ਜੀ। ਹਾਂ, ਮੈਂ ਦੇਖੋ ਬੱਚਿਆਂ ਲਈ ਤਾਂ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਬੱਚਿਆਂ ਨੂੰ ਜਦੋਂ ਵੀ ਅਸੀਂ ਬੁਡਿੰਗ ਸਟੇਜ ਹੁੰਦੇ ਹਾਂ ਜਾਂ ਹੋਰ ਹੁੰਦੇ ਹਾਂ ਤਾਂ ਹਮੇਸ਼ਾ ਸਾਨੂੰ ਕੰਮ ਕਰਦੇ ਰਹਿਣਾ ਚਾਹੀਦਾ। ਸਾਨੂੰ ਨਾ ਬਹੁਤ ਸਾਰੇ ਲੋਕਾਂ ਦੀ ਇੱਕ ਪ੍ਰੋਬਲਮ ਹੈ, ਜਿਹੜੇ ਮੈਂ ਉਹਨਾਂ ਨੂੰ ਖਾਸ ਤੌਰ ਤੇ ਬੇਨਤੀ ਕਰਾਂਗਾ ਵੀ ਉਹ ਥੋੜਾ ਜਿਹਾ ਕੰਮ ਕਰਕੇ ਸੋਸ਼ਲ ਮੀਡੀਆ ਤੇ ਪਾ ਲੈਂਦੇ ਆ, ਉਹ ਕੱਚ ਘਾੜ ਕੰਮ ਕਰਕੇ ਸੋਸ਼ਲ ਮੀਡੀਆ ਤੇ ਪਾਉਣ ਦੀ ਜਗ੍ਹਾ ਤੇ ਕਿਸੇ ਮਾਹਿਰ ਨੂੰ ਪਹਿਲਾਂ ਰਾਇ ਲੈ ਲਿਆ ਕਰਨ ਤਾਂ ਚੰਗੀ ਗੱਲ ਹੁੰਦੀ ਹੈ, ਉਹਦੇ ਚ ਸੋਧਾਂ ਕਰ ਲਿਆ ਕਰਨ ਇੱਕ ਗੱਲ। ਦੂਜੀ ਗੱਲ ਇਹ ਮੈਂ ਕਹਿੰਦਾ ਵੀ ਤੁਸੀਂ ਲਗਾਤਾਰ ਕੰਮ ਜ਼ਰੂਰ ਕਰਦੇ ਰਹੋ। ਹਾਂਜੀ, ਜੇ ਤੁਸੀਂ ਕੰਮ ਕਰਦੇ ਰਹੋਗੇ ਤਾਂ ਤੁਸੀਂ ਸਫਲ ਹੋਵੋਗੇ। ਕਦੇ ਵੀ ਤੁਸੀਂ ਇਹ ਮੱਤ ਕੇ ਕੰਮ ਜਿਹੜਾ ਕੀਤਾ ਜਾਂਦਾ ਉਹ ਕਦੀ ਵਧੀਆ ਨਹੀਂ ਹੁੰਦਾ। ਤੁਸੀਂ ਅਚੰਚੇ ਤਾਂ ਆਪਣੇ ਮਨ ਨਾਲ ਕੰਮ ਕਰਦੇ ਰਹੋ, ਉਹਨਾਂ ਵਿੱਚ ਉਹ ਕੋਈ ਨਾ ਕੋਈ ਵਧੀਆ ਕੰਮ ਤੁਹਾਡਾ ਆਪੇ ਹੋ ਜਾਵੇਗਾ। ਸੋ ਲਗਾਤਾਰ ਮਿਹਨਤ ਜ਼ਰੂਰ ਕਰਦੇ ਰਹੋ, ਮਿਹਨਤ ਕਰਨ ਨਾਲ ਹੀ ਸਾਰੀ ਸਫਲਤਾ ਮਿਲੇਗੀ, ਕਿਉਂਕਿ ਇਹ ਕਾਰਜ ਹੀ ਸਾਰੇ ਕਲਾ ਕੌਮਲ ਕਲਾਵਾਂ ਆ ਨਹੀਂ ਮਿਹਨਤ ਦੀਆਂ। ਸੋ ਮੇਰਾ ਨੰਬਰ ਕਿਸੇ ਨੂੰ ਲੋੜ ਹੋਵੇ ਤਾਂ ਨੋਟ ਕਰਦਾ, 98-762-93-007 ਰੇਡੀਓ ਚੰਨ ਪਰਦੇਸੀ ਦੇ ਸਰੋਤਿਆਂ ਦੇ ਨਾਲ ਸਾਂਝ ਪਾਉਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਮਿਹਰਬਾਨੀ ਜੀ, ਸ਼ੁਕਰੀਆ ਗੁਰਜੀਤ ਜੀ, ਧੰਨਵਾਦ। ਬਿਲਕੁਲ ਜੀ, ਇਹ ਸੀਗੇ ਸਰਦਾਰ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਇੱਕ ਐਸਾ ਇਤਿਹਾਸ ਰਚਿਆ ਕਿ ਉਨ੍ਹਾਂ ਨੇ ਆਪਣੀ ਉਸ ਕਲਾ ਦੇ ਨਾਲ ਇੱਕ ਹੋਰ ਵੱਖਰੀ ਸੋਚ ਰੱਖਦੇ ਹੋਏ ਉਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉੱਤੇ ਵੀ ਕੰਮ ਕਰੀ ਜਾ ਰਹੇ ਨੇ, ਇੱਕ ਅਲੱਗ ਕਰਮ ਕਰਨ ਦਾ ਸੋਚ ਵਿਚਾਰ ਕਰ ਰਹੇ ਨੇ ਤੇ ਨਾਲ ਨਾਲ ਉਸ ਕੰਮ ਨੂੰ ਨੇਪਰੇ ਚਾੜਨ ਦੀ ਕੋਸ਼ਿਸ਼ ਵੀ ਕਰੀ ਜਾ ਰਹੇ ਨੇ। ਤੇ ਅਸੀਂ ਵੀ ਸਰਕਾਰ ਵੱਲੋਂ ਇਹ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਨ੍ਹਾਂ ਦੇ ਹੋਰ ਹਰ ਇੱਕ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਇਹ ਵਰਕਸ਼ਾਪ ਜਾਂ ਸੰਸਥਾਵਾਂ ਦੇ ਵਾਸਤੇ ਉਨ੍ਹਾਂ ਨੂੰ ਜਗ੍ਹਾ ਪ੍ਰੋਵਾਈਡ ਕੀਤੀ ਜਾਵੇ ਜਾਂ ਕੋਈ ਐਸੀ ਸੰਸਥਾ ਦਾ ਨਿਰਮਾਣ ਕੀਤਾ ਜਾਵੇ ਤਾਂ ਜੋ ਇਸ ਕਲਾ ਨੂੰ ਹੋਰ ਬਚਾ ਕੇ ਹੋਰ ਉਜਾਗਰ ਕੀਤਾ ਜਾ ਸਕੇ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਾ ਤੁਸੀਂ ਆਪਣੇ ਵਿਚਾਰਾਂ ਦੀ ਸਾਂਝ ਰੇਡੀਓ ਚੰਨ ਪਰਦੇਸੀ ਦੇ ਮਾਧਿਅਮ ਰਾਹੀਂ ਜ਼ਰੂਰ ਦੱਸਿਓ, ਤੇ ਜੇਕਰ ਤੁਸੀਂ ਵੀ ਆਪਣੇ ਕਿਸੇ ਕੰਮਕਾਰ ਦੀ ਐਡਵਰਟਾਈਜ਼ਮੈਂਟ ਰੇਡੀਓ ਚੰਨ ਪਰਦੇਸੀ ਤੇ ਕਰਨਾ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਹੋ ਜੀ ਸਰਵਨ ਟਿਵਾਣਾ ਜੀ ਨੂੰ 219-670-4579 ਤੇ ਦਰਸ਼ਨ ਬਸਰਾਓ ਜੀ ਦੇ ਨਾਲ ਗੱਲਬਾਤ ਕਰ ਸਕਦੇ ਹੋ 815-557-4999 ਦੇ ਉੱਤੇ। ਹੁਣ ਜੀ ਸਮੇਂ ਦੀ ਉਹੀ ਸੂਈ ਜਿਹੜੀ ਹੈ ਰਫਤਾਰ ਦੇ ਨਾਲ ਅੱਗੇ ਨੂੰ ਵੱਧਦੀ ਹੋਈ ਟਿਕ ਟਿਕ ਕਰਦੀ ਹੋਈ ਜਾ ਰਹੀ ਹੈ ਤੇ ਤੁਸੀਂ ਆਪਣੇ ਨਾਲ ਨਾਲ ਆਪਣੇ ਪਰਿਵਾਰਾਂ ਨੂੰ ਵੀ ਰੇਡੀਓ ਚੰਨ ਪਰਦੇਸੀ ਦੇ ਨਾਲ ਜੋੜੋ। ਜ਼ਿੰਦਗੀ ਜ਼ਿੰਦਾਬਾਦ, ਰੱਬ ਰਾਖਾ।